ਲੱਗੀ ਉਬਾਇਆ ਇਹ ਠੰਡਾ ਕਰਕੇ ਪਹਿਲੇ ਦਿਨ ਵਾਸਤੇ ਬਹੁਤ ਵਧੀਆ ਪਟਿਆਲਾ ਤੈਨੂੰ ਪਤਾ ਅੰਡੇ ਦੀ ਭਜਨੇ ਵਾਲਿਆਂ ਮੈਨੂੰ ਆਵਾਜ਼ ਆਉਣ ਦੀ ਬਾਰਾ ਲਾ ਕਿੱਦਾਂ ਬਣਦੀਆਂ ਬਣਾਉਣ ਲੱਗੇ ਤੇ ਕਰੇ ਇੱਥੇ ਲੈ ਆ ਯਾ ਨਾ ਸਰਪੰਚ ਬਾਈ ਨੇ ਪਲਾ ਇਹ ਵੀ ਨਿਕਲ ਚੱਲੇ ਪਿੰਡ ਨੂੰ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਲੋ ਵੀ ਅਸੀਂ ਤੇ ਅੱਜ ਸੈਰ ਤੋਂ ਗੁੱਡ ਮਾਰਨਿੰਗ ਸ਼ੁਰੂ ਕੀਤੀ ਜੇ ਗੁਰੀ ਹਣੀ ਬੈਗ ਦਾ ਨਹੀਂ ਖੜਾ ਛੱਡਦੇ ਉਸਤਾਦ ਜੀ ਇਹ ਬੜਾ ਹੀ ਪੁੱਛਦੇ ਜੇ ਬੈਗ 'ਚ ਹੈ ਕੀ ਆ ਪਰ ਗੱਲ ਤੇ ਲੱਕੀ ਨੇ ਕੀਤੀ ਨੀ ਇਹ ਰਾਤੀ ਬੜਾ ਮੱਛਰ ਆ ਸੀ ਮੈਂ ਸਵੇਰੇ ਰਨਿੰਗ ਕਰਨੀ ਆ ਸੈਰ ਤੇ ਮਹਾ ਕਰਕੇ ਆਇਆ ਆਪਣੇ ਦਾ ਹੈ ਕਰਿਆ ਮੈਂ ਤਾਂ ਕਿੱਥੇ ਕਰ ਰਿਹਾ ਅੱਖਾਂ ਤੇਰੀਆਂ ਸੜਾ ਐਵੇਂ ਨਹੀਂ ਖੁੱਲਣਡੀਆਂ ਅੱਖਾਂ ਤਾਂ ਹੀ ਨਹੀਂ ਖੁੱਲਦੀ ਜਿਆਦਾ ਸੈਰ ਕਰ ਲਈ ਰਾਤੀ ਨਾ ਇਹ ਬੰਦਾ ਜਿਮ ਦੇ ਵਿੱਚ ਸਾਨੂੰ ਕਹੇ ਸਵੇਰ ਤੋਂ ਉੱਠ ਕੇ ਮੈਂ ਰਨਿੰਗ ਕਰਨੇ ਕਰਿਆ ਕਰਨੀ ਪਹਿਲਾਂ ਇੱਥੇ ਆ ਕਰਿਆ ਕਰਨਾ ਜੋ ਕਰਿਆ ਕਰਨਾ ਵਾ ਤੇ ਉਦੋਂ ਦਾ 10 ਮਿੰਟ ਹੋ ਗਏ ਇੱਥੇ ਖਲੋਤੇ ਆ ਤਾਂ ਕਦੀ ਗੱਡੀਆਂ ਚੱਲ ਜਾਂਦਾ ਜੀ ਤੇ ਕਦੀ ਆ ਇੱਟਾਂ ਇੱਟਾਂ ਲੱਗ ਗਿਆ ਇਹਦਾ ਜੀ ਟਿੱਪਲ ਢੇਰੀ ਕਰਨ ਆ ਜੀ ਲੈ ਵੀ ਆ ਜਾਓ ਫਿਰ ਚਲੀਏ ਘਰ ਨੂੰ ਬੜਾ ਮੂੰਹ ਧੋਏ ਤੋਂ ਵੀ ਹੈ ਬਾਪੂ ਦੀ ਗੱਲ ਸੱਚੀ ਹੈ ਨਾ ਸ਼ੇਰਾਂ ਦੇ ਮੂੰਹ ਧੋਤੇ ਹੀ ਹੁੰਦੇ ਆ ਲਓ ਵੀ ਅੱਜ ਦਾ ਵਲੌਗ ਨਾ ਹੋਊਗਾ ਟੋਚਨ ਮੁਕਾਬਲਾ ਤੇ ਟੋਚਨਾਂ ਨੂੰ ਵੇਖੋ ਕਿਹੜੀ ਚੀਜ਼ ਦਾ ਪੈਂਦਾ ਹੋ ਸਕਦਾ ਬੰਦਿਆਂ ਦਾ ਵੀ ਪੈ ਜੇ ਹੈ ਬੜੇ ਸਾਹਣ ਮੱਛਰੇ ਪਏ ਸਾਰੇ ਹੀ ਅੱਜ ਵੇਖਾਂਗੇ ਕੀ ਬਣਦਾ ਜਾਂ ਥਾਰ ਦਾ ਪਾਵਾਂਗੇ ਟਰੈਕਟਰ ਨਾ ਜਾਂ ਜੌਂਡੀਅਰ ਹਰਮਨ ਵਾਲਾ ਜੌਂਡੀਅਰ ਹੈਗਾ ਇੰਨਾ ਹੀ ਤਾਂ ਫਿਰ ਬੰਦਿਆਂ ਦਾ ਵੇਖੀ ਕੀ ਬਣਦਾ ਅੱਜ ਹੈ ਬੰਦੇ ਲੈਣੇ ਵੰਡ ਆਪਾਂ ਚਿੱਤਰ ਜਿਹਾ ਕਿਉਂ ਲਾ ਚੁੱਕੀ ਜਾਂਦਾ ਲੱਕੀ ਲੱਕੀ ਜਿਹੜਾ ਸੱਚੀ ਨਾ ਬਾਪੂ ਸਾਡਾ ਨਾ ਐਵੇਂ ਨੀ ਗੱਲ ਕਰਦਾ ਲੱਤਾਂ ਤੇਰੀਆਂ ਸੱਚੀ ਬੜੀਆਂ ਬੋਲਦੀਆਂ ਕੁੜੀਆਂ ਹੈ ਤੇਰੇ ਮੂੰਹ ਤੇ ਪਾਈਏ ਫਿਰ ਜਾਈ ਲੱਤਾਂ ਬੜੀ ਸੋਹਣੀ ਫੀਲਿੰਗ ਆਏ ਨੀ ਮੂੰਹ ਕੱਲੇ ਦੇ ਪਾਦੇ ਵਾਲ ਵੀ ਇਹੋ ਜਿਹੇ ਹੀ ਆ ਅੱਛਾ ਇੱਧਰ ਸਾਧ ਨਹੀਂ ਉੱਠ ਪਿਆ ਬੋਲਣ ਦੀ ਤਿਆਰੀ ਸੀ ਪਰ ਬਾਹਰ ਵੇਚ ਨਹੀਂ ਗਈ ਹਜੇ ਸੁੱਤ ਨਹੀਂ ਗਈ ਚੰਗੀ ਤਰ੍ਹਾਂ ਮੈਨੂੰ ਬਾਦਸ਼ਾਹ ਹੈਂ ਅਸੀਂ ਉੱਥੇ ਰਹਿੰਦੇ ਹਾਂ ਜਿਹਦੇ ਸਾਨੂੰ ਰੱਖੇ ਪਾਤਸ਼ਾਹ ਹੈ ਪਾਤਸ਼ਾਹ ਲੱਕੀ ਨੂੰ ਨਵਾ ਦਈਏ ਹੈਂ ਮੈਂ ਆ ਗਿਆ ਰਮਨ ਕਰੋਗੇ ਮੈਂ ਵਲੌਗ ਅਪਲੋਡ ਕਰਾਂ ਵਾ ਫਿਰ ਚੱਲਦੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਨਾ ਤੇ ਫਿਰ ਜਿਮ ਲਾਵਾਂਗੇ ਅੱਜ ਦੀ ਚਾਹ ਫਿਰ ਹਰਮਨ ਨਾਲ ਜੇ ਹੈ ਉੱਠ ਪਾ ਭਰਾਵਾ ਰੋਜ਼ ਮੈਨੂੰ ਉਠਾਉਣਾ ਪੈਂਦਾ ਤੇਰੀ ਦੋ ਦਿਨ ਬੜੀ ਜਾਣ ਸੌਖੀ ਰਹੀ ਹੋਣੀ ਕਿਹਾ ਨਹੀਂ ਉਹ ਹੈਂ ਦੱਸਦਾ ਨਹੀਂ ਫਿਰ ਬੜੀ ਇਹਦੀ ਜਾਣ ਸੌਖੀ ਰਹੀ ਨਹੀਂ ਦੋ ਦਿਨ ਇਹਨੇ ਬੜੇ ਸੁੱਖ ਕੱਢੇ ਨੇ ਚੁੱਕ ਰਿਹਾ ਭਰਾਵਾ 11 ਵਜੇ ਉੱਠਦਾ ਰਿਹਾ ਮੈਂ ਪਰ ਚੰਡੀਗੜ੍ਹ ਸੱਦਿਆ ਵੀ ਗਾਲਾਂ ਕੱਢ ਕਹਿੰਦੇ ਮੈਨੂੰ ਕਹਿੰਦਾ ਜੇ ਵਿਆਹ ਤੇ ਨਾ ਆਇਆ ਕਹਿੰਦਾ ਮੇਰੇ ਘਰੇ ਨਾ ਵੜ ਜੀ ਮੇਰਾ ਜੀ ਨਹੀਂ ਲੱਗਦਾ ਫਿਰ ਹੈ ਵਿਚਲੀ ਗੱਲ ਆ ਸੀ ਕੋਈ ਨਹੀਂ ਲਾਉਂਦੇ ਜੀ ਆਪਾਂ ਅੱਜ ਟੋਚਨ ਪਾਉਂਦੇ ਹਾਂ ਥਾਰ ਦਾ ਜਾਂ ਟਰੈਕਟਰ ਦਾ ਜਾਂ ਟਰੈਕਟਰ ਦਾ ਅਤੇ ਟਰੈਕਟਰ ਦਾ ਕੱਲ੍ਹ ਨੂੰ ਗੱਲਾਂ ਕਰਾਉਂਦੇ ਹਾਂ ਜਾਣਾ ਤਾਂ ਨਹੀਂ ਕਦੇ ਨਹੀਂ ਤੈਨੂੰ ਕੰਮ ਨਿਕਲਾਉਂਦਾ ਹੁੰਦਾ ਬਾਅਦ 'ਚ ਅੱਜ ਵਿਹਲਾ ਵਾ ਹੈਂ ਐਕਚੁਅਲੀ ਉਹ ਮਾਂ ਵੀਰ ਗਿਆ ਬੌਂਡ ਖੁੱਲ੍ਹਾ ਰਹਿ ਗਿਆ ਕਦੇ ਪਤਾ ਨਹੀਂ ਖੁੱਲ੍ਹ ਗਿਆ ਮੈਨੂੰ ਚੇਤਾ ਹੀ ਹੁਣ ਆਇਆ ਵਾ ਅੱਜ ਹੈਗਾ ਕਿ ਮੰਗਲਵਾਰ ਹੈ ਨਾ ਅੱਜ ਕੀ ਵਾਰ ਨਹੀਂ ਅੱਜ ਯਾਰ ਹੋਰ ਵਾਰ ਹੀ ਹੋ ਮੈਨੂੰ ਇਹ ਨਹੀਂ ਪਤਾ ਤੂੰ ਮੈਨੂੰ ਗੱਲ ਕਹੀ ਕਿ ਵਿਆਹ ਤੋਂ ਬਾਅਦ ਜਿਮ ਜਾਣਾ ਤੇ ਵਿਆਹ ਮੈਂ ਤੇਰਾ ਕੱਲ ਵੇਖ ਲਿਆ ਤੇਰੇ ਨਾਲ ਅੱਜ ਸ਼ਨੀਵਾਰ ਜੋ ਮਰਜ਼ੀ ਹੋਵੇ ਤੂੰ ਜਿਮ ਜਾਏਗਾ ਤਾਂ ਜਾਏਗਾ ਤੇ ਨਾਲ ਚੱਲ ਠੀਕ ਠੀਕ ਹੈ ਨਾ ਮੈਂ 10 ਮਿੰਟ ਹੀ ਜਾਵਾਂ ਤੂੰ 10 ਮਿੰਟ ਯਾਰ 10 ਮਿੰਟ ਤੇਰਾ ਮੈਂ ਜਲੂਸ ਨਾ ਕਰਦਾ ਚੱਲ ਠੀਕ ਹੈ ਜਾਂਦੇ ਕਾਹਨੂੰ ਗੱਲਾਂ ਹੀ ਪਈਆਂ ਮੈਂ ਅੱਜ ਵਾਈਫਾਈ ਲਵਾ ਲੈਣਾ ਫਿਰ ਨਹੀਂ ਮੈਂ ਕਰਨਾ ਨਹੀਂ ਤੂੰ ਵਾਈਫਾਈ ਨਾ ਹੀ ਲਵਾ ਦੇ ਵਾਈਫਾਈ ਨਾ ਸੁਣਿਆ ਮਾਤਾ ਲੈ ਵਾਈਫਾਈ ਤੋਂ ਬਿਨਾਂ ਵੀ ਮੈਂ ਆਉਂਗਾ ਤੇ ਆਉਣਾ ਕਿਉਂ ਨਹੀਂ ਦੱਸ ਮੈਂ ਹਲੇ ਦੋਵਾਂ ਸਾਲਾਂ ਬਾਅਦ ਮੈਂ ਹੈਂ ਲਵਾ ਲੈ ਪਰ ਹੋ ਜਿਆ ਕਰ ਨਹੀਂ ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ ਆ ਤੇ ਦੋਵਾਂ ਸਾਲਾਂ ਬਾਅਦ ਤੇ ਪਿੰਡ ਆਇਆ ਮੈਂ ਤੇ ਸਹੀ ਗੱਲ ਹੈ ਕਹਿੰਦੀ ਵਾਈਫਾਈ ਨਾ ਲਵਾ ਤੂੰ ਵਾਈਫਾਈ ਨਹੀਂ ਤੇ ਲਵਾਉਣ ਦੇਣਾ ਹਾਂ ਉਹ ਆਇਆ ਕਰੂ ਭਰਾਵਾ ਮੈਨੂੰ ਲਵਾ ਦੇ ਤੂੰ ਨਹੀਂ ਯਾਰ ਇਦਾਂ ਮੈਂ ਨਹੀਂ ਗੁਣ ਦਿੰਦਾ ਤੈਨੂੰ ਪਤਾ ਇਹ ਕਦਾ ਗੋਲਿਆ ਵਧੀਆ ਮੈਨੂੰ ਉਠਾ ਦੋ ਨਾ ਆ ਕੇ ਮੈਂ ਚਾਹ ਚੂਹ ਆਪਾਂ ਪੀ ਲਈ ਤੇ ਮੈਨੂੰ ਲੇਟ ਹੋ ਜਾਣਾ ਨਹੀਂ ਤੇ ਰੋਜ਼ ਮੈਂ ਆ ਜਾ ਕਰੂੰ ਆ ਤੂੰ ਨਹੀਂ ਆਉਣਾ ਮੁੜ ਕੇ ਨਹੀਂ ਨਹੀਂ ਲੈ
ਹਲੇ ਆਪਣੀ ਇੰਨੀ ਸਾਲ ਪੁਰਾਣੀ ਯਾਰੀ ਆ ਉਹ ਤੇ ਯਾਰੀ ਤੇ ਆਪਣੀ ਹੈਗੀ ਮੈਨੂੰ ਤਾਂ ਆਵੇਂਗਾ ਜ਼ਰੂਰ ਪਰ ਕੰਜਰ ਬੜਾ ਲੇਟ ਆਇਆ ਕਰਦਾ ਫਿਰ ਤੂੰ ਆਇਆ ਕਰੀ ਮੈਨੂੰ ਸਾਲਿਆ ਤਾਂ ਫੋਕੀ ਚਾਹ ਮਿਲਦੀ ਚੱਲ ਤੇਰੇ ਨਾਲ ਸਾਲਿਆ ਮਾਤਾ ਨਹੀਂ ਬਲੌਗ ਪੈਂਦੇ ਤੈਨੂੰ ਇਹ ਵੀ ਨਹੀਂ ਮਿਲਿਆ ਕਰਨੀ ਬਾਅਦ ਚੋਂ ਮਾਤਾ ਨੇ ਬਲੌਗ ਚ ਮਿਲ ਲਿਆ ਤੈਨੂੰ ਫਿੱਕੀ ਵੀ ਨਹੀਂ ਮਿਲਿਆ ਕਰਨੀ ਬਾਅਦ ਚੋਂ ਗੇੜ ਲਾ ਕੇ ਭਰਾ ਆਪਣੇ ਨੂੰ ਮੈਂ ਕਰ ਲਿਆ ਤਿਆਰ ਜਿਮ ਲਈ ਜੇ ਮੈਂ ਨੀ ਇਹਦੀ ਮੋੜਦਾ ਤੇ ਮੋੜ ਇਹ ਵੀ ਨੀ ਮਰੀ ਸਕਦਾ ਜਾਣਾ ਇਹਨੂੰ ਪੈਣਾ ਹੀ ਹੁਣ ਚੁੱਕ ਕੇ ਲੈ ਆਈ ਮੈਂ ਕੋਈ ਟੈਨਸ਼ਨ ਨਾ ਲੈ ਤੈਨੂੰ ਇੰਨਾ ਨੀ ਲਵਾਉਂਦੀ ਅੱਜ ਤੈਨੂੰ ਫੇਰਾ ਹੀ ਪਵਾ ਕੇ ਲਵਾਉਂਦੇ ਨੂੰ ਅੱਜ ਕਿਵੇਂ ਪੁੱਤ ਠੰਡ ਲੱਗਦੀ ਕਿੱਦਾਂ ਗੁੱਛੀ ਮਰੀ ਹੈ ਇਹਨੂੰ ਲੱਗਦੀ ਠੰਡ ਉਹ ਦੂਜਾ ਵੇਖ ਕਿੱਦਾਂ ਬਾਹਰ ਵੇ ਹਾਂ ਕਿਵੇਂ ਆ ਮੱਝ ਮੇਰੇ ਤੋਂ ਬੜੀ ਚਾਲੂ ਜੇ ਗੁਰੂਆ ਵੇ ਇਹਨੂੰ ਇੱਦਾਂ ਲੱਗਦਾ ਡਾਕਟਰ ਆ ਗਿਆ ਹੁੰਦਾ ਆ ਟੈਨਸ਼ਨ ਨਾ ਲੈ ਮੈਂ ਬੇਜ਼ਬਾਨਾਂ ਦਾ ਬਹੁਤ ਪਿਆਰ ਕਰਦਾ ਸੱਚੀ ਤੂੰ ਐਵੇਂ ਡਰ ਜਾਂਦੀ ਮੇਰੇ ਤੋਂ ਹੈ ਹਾਂ ਪੁੱਤ ਆ ਗਿਆ ਇੱਕ ਮਿੰਟ ਖੋਲਦਾ ਪੂਰਾ ਹਾਂਜੀ ਹਾਂਜੀ ਓਏ ਹੋਏ ਓਏ ਹੋਏ ਓਏ ਹੋਏ ਹਾਂਜੀ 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 ਓਏ ਹੋਏ ਕਿਵੇਂ ਹਾਂ ਆ ਤੇਰੀ ਭੈਣ ਸੱਚੀ ਡਰਦੀ ਜੀ ਮੇਰੇ ਤੋਂ ਸੱਚੀ ਡਰਦੀ ਜੀ ਉਹ ਨਹੀਂ ਆਉਂਦਾ ਮੈਂ ਹਾਂ ਪੁੱਤ ਤੈਨੂੰ ਨਹੀਂ ਖੋਲਣ ਤੂੰ ਭੱਜ ਜਾਣਾ ਫਿਰ ਹੈ ਦੱਸਦਾ ਨਹੀਂ ਹੈ ਵੇਲਾ ਹਰਮਣਾ ਇੱਕ ਚੀਜ਼ ਤੈਨੂੰ ਯਾਦ ਕਰਾਵਾਂ ਯਾਦ ਉਹ ਦਿਨ ਯਾਦ ਕਰਾਉਣ ਲੱਗਾ ਤੈਨੂੰ ਜਦੋਂ ਆਪਣੇ ਕੋਲ ਆਈਕਨ ਹੁੰਦੀ ਤਾਂ 200 ਰੁਪਈਆ ਵੀ ਨਹੀਂ ਹੁੰਦਾ ਸੀ ਤੇਲ ਪਾਉਣ 200 ਰੁਪਏ ਨੂੰ ਆਖਣਾ ਯਾਰ 200 ਰੁਪਇਆ ਪ੍ਰਿੰਸ ਤੂੰ ਕਰਦੇ ਗੱਡੀ ਮੈਂ ਕੱਢ ਲੈਣਾ ਹੈ ਜੇ ਆਪਾਂ ਆਪਣੀਆਂ ਪੁਰਾਣੀਆਂ ਜੇ ਆਪਾਂ ਆਪਣੀ ਪੁਰਾਣੀ ਗੱਲਾਂ ਚੱਲ ਚੇਤੇ ਕਰਦੇ ਨੀ ਆਪਾਂ ਚੱਲ ਛੱਡ ਪਰਾਂ ਜੇ ਕਰੀਏ ਚੇਤਾ ਤੇ ਗੁਰੂਆ ਉਹ ਦਿਨਾਂ ਚ ਤੇ ਆਹ ਦਿਨਾਂ ਚ ਰੱਬ ਬੜਾ ਮਿਹਰਬਾਨੀ ਸਹੀ ਗੱਲ ਹੈ ਉਦੋਂ ਨੀ ਤੇ ਬੰਦਾ ਸਾਫ਼ ਰੱਖੇ ਨਹੀਂ ਸਭ ਕੁਝ ਮਿਲਦਾ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ ਅਸੀਂ ਆਪਣੇ ਚੋਂ ਭਾਵੇਂ ਤੁਰੇ ਫਿਰ ਰਹੀਦਾ ਸੀ ਹੁਣ ਵੀ ਉਹ ਚੀਜ਼ ਤੂੰ ਵੇਖੀ ਹੋਣੀ ਆ ਜਿਹੜੇ ਬੰਦੇ ਆਪਣੇ ਨਾਲ ਖਾਂਦੇ ਪੀਂਦੇ ਰਹੇ ਬਹਿ ਕੇ ਭਾਵੇਂ ਪਿੰਡ ਵਾਲੇ ਲਾਲਾ ਭਾਵੇਂ ਕੋਈ ਬਾਹਰ ਦਾ ਲਾਲਾ ਜਾਂ ਤੇ ਪਿੰਡ ਵਾਲੇ ਦੀ ਗੱਲ ਕਰਦਾ ਮੈਂ ਜਿਹੜੀ ਗੱਲ ਹੈਗੀ ਮੂੰਹ ਤੇ ਕਰਦਾ ਨਾ ਕਿ ਜਿਹੜੇ ਬੰਦੇ ਸਾਡੇ ਨਾਲ ਸਭ ਕੁਝ ਕਰਦੇ ਖਾਂਦੇ ਪੀਂਦੇ ਰਹੇ ਆ ਤੈਨੂੰ ਪਤਾ ਜਦੋਂ ਮਨ ਸੰਧੂ ਵਾਲਾ ਚੱਕਰ ਪਿਆ ਸੀ ਇਹਨਾਂ ਵਿੱਚ ਕਈਆਂ ਨੇ ਕਿੰਨਾ ਕੁਝ ਕੀਤਾ ਸੀ ਮੈਨੂੰ ਇਕੱਲੇ ਇਕੱਲੇ ਦਾ ਪਤਾ ਸੀ ਤਾਂ ਉਹ ਸਾਲੇ ਹੁਣ ਮੈਨੂੰ ਮਿਲ ਕੇ ਫੋਟੋ ਵੀ ਕਰਾਉਂਦੇ ਕਈ ਰਾਂ ਤੇ ਮੈਨੂੰ ਹਾਸਾ ਆਉਂਦਾ ਹੁੰਦਾ ਕਿ ਵੇਲਾ ਕਿਹੜੇ ਕਮੀ ਪੈ ਰਹੀ ਮੇਰੀ ਬਦਨਾਮੀ ਕਹਦੇ ਫੋਟੋ ਫਿਰ ਮੇਰੇ ਨਾਲ ਕਰਾਉਂਦੇ ਸੀ ਲੋਕਾਂ ਨੂੰ ਕਹਿਣ ਵਾਲੀ ਗੱਲ ਹੀ ਨਹੀਂ ਰਹਿ ਗਈ ਹੁਣ ਕੁਝ ਤੇਰੇ ਨਾਲ ਖਾਂਦੇ ਰਹੇ ਆ ਹਾਂ ਤੇ ਮੈਨੂੰ ਜਾਣਦੇ ਵੀ ਨਹੀਂ ਉਹ ਤੇਰੀ ਬਦਨਾਮੀ ਕਰੀ ਜਾਂਦੇ ਜਾਣਦੇ ਤੇ ਚੱਲ ਹੈਗੇ ਸੀ ਹਾਂ ਹਰਮਨ ਕਿੱਦਾਂ ਦਾ ਮੁੰਡਾ ਠੀਕ ਆ ਏਦਾਂ ਨੋਰਮਲੀ ਕਿਸੇ ਨੇ ਪੁੱਛਿਆ ਕਿ ਹਰਮਨ ਮੁੰਡਾ ਕਿੱਦਾਂ ਦਾ ਰੜਨਾ ਹੁੰਦਾ ਉਹਨੇ ਗੁਰੂਆ ਤੇਰੀ ਇੰਨੀ ਕੁ ਬਦਨਾਮੀ ਕੀਤੀ ਆ ਨਾ ਤੈਨੂੰ ਮਿਲਿਆ ਵੀ ਇੱਕ ਦੋ ਹੋਊਗਾ ਬੰਦਾ ਉਹ ਅੱਛਾ ਮੈਂ ਹੁਣ ਵਲੌਗ ਚ ਨਾਂ ਨਹੀਂ ਲੈਣਾ ਆਪਣੇ ਪਿਛਲੇ ਇੱਕ ਦੋ ਵਲੌਗਾਂ ਚ ਆਇਆ ਵੀ ਬੰਦਾ ਉਹ ਆਹ ਹਾਲ ਹੈ ਲੋਕਾਂ ਦਾ ਪਹਿਲਾਂ ਆਇਆ ਹੈ ਬਾਹਰੋਂ ਹੀ ਹੈ ਉਹ ਬਾਹਰੋਂ ਆਇਆ ਹੀ ਬੰਦਾ ਤੈਨੂੰ ਦੱਸੋ ਮੈਂ ਬੰਦਾ ਕਿਹੜਾ ਉਹ ਇੱਕ ਚੀਜ਼ ਤਾਂ ਹੈਗੀ ਯਾਰ ਮਣਾ ਜੇ ਆਪਾਂ ਆਪਣੀ ਪੁਰਾਣੀ ਦਿਨ ਦੱਸੀਏ ਨਾ ਉਸ ਚੀਜ਼ ਤੋਂ ਕਈਆਂ ਨੂੰ ਮੋਟੀਵੇਸ਼ਨ ਵੀ ਬੜੀ ਵਧੀਆ ਮਿਲਣੀ ਆ ਸਹੀ ਗੱਲ ਪਰ ਇਹ ਨਾ ਅਸੀਂ ਦੱਸਦੇ ਨਹੀਂ ਆਖਣਾ ਚੱਲ ਛੱਡਿਓ ਯਾਰ ਉਹ ਦਿਨ ਕੱਤ ਚਿੱਤੇ ਕਰਨੇ ਜਿਹੜੇ ਲੰਘ ਹੀ ਗਏ ਹੁਣ ਦੱਸਾਂਗੇ ਕੋਈ ਨਹੀਂ ਕਿਤੇ ਮੇਲੇ ਬਹਿ ਕਿਤੇ ਉਹ ਮੈਕ ਜਿਹਾ ਲੈ ਆਉਂਦੇ ਮੈਨੂੰ ਉਹ ਮੈਕ ਜਿਹਾ ਲਾ ਕੇ ਨਾ ਇੱਕ ਮੇਰੇ ਗਲੇ 'ਚ ਲਾ ਕੇ ਇੱਕ ਤੇਰੇ ਗਲੇ 'ਚ ਲਾ ਕੇ ਪੁਰਾਣੀ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਨਾਂ ਨੂੰ ਤਾਂ ਸਵਾਦ ਬਣਾਉਣਾ ਵੇਖਣ ਦਾ ਕਿੰਨੇ ਖੁਸ਼ ਹੁੰਦੇ ਜੀ ਉਹ ਖਲੋਤਾ ਇਹਨੂੰ ਨਾ ਖੜੀ ਜਿਮ ਅੱਜ ਧੱਕੇ ਧੁੱਕੇ ਨਾਲ ਲਿਆ ਜੀ ਇਹਨੂੰ ਆ ਜਿਮ ਚੱਲੀਏ ਹੈ ਤੇਰੀ ਬਾਲੀ ਥੋੜੀ ਵੇਖੀ ਹੁਣ ਮੈਂ ਬਾਹਰ ਜਾਣਾ ਮੈਨੂੰ ਜਾਣ ਕੇ ਕਰਦਿਆ ਕਰਾਂ ਮਹਾਂ ਸਾਲਿਆ ਜੇ ਫਸ ਗਏ ਨਾ ਕੰਮ ਬੜਾ ਕਸੂਤਾ ਹੋਣਾ ਮਹਾਂ ਇੱਕ ਆਪਾਂ ਨੂੰ ਬੜਾ ਕੰਮ ਗਲਤ ਕਰੀ ਫਿਰਨੇ ਆ ਸਾਲਿਆਂ ਨੇ ਖੋਲ ਵੀ ਬੱਚੀ ਪਏ ਭੈਣ ਚ ਮੈਨੂੰ ਬਾਦਸ਼ਾਹ
ਰਾਤੀ ਪੁੱਛਦੇ ਨਾ ਸਾਰੇ ਮਾਂ ਵੀਰ ਕਿੱਥੇ ਕਿੱਥੇ ਤੂੰ ਰਾਤੀ ਕਿਹੜੇ ਕਮਰੇ ਸੁੱਤਾ ਹੈ ਪਹਿਲੀ ਰਾਤੀ ਪਤਾ ਕੋਈ ਨਹੀਂ ਮੈਂ ਤਾਂ ਉਧਰ ਸੁੱਤਾ ਰਿਹਾ ਤੂੜੀ ਵਾਲੇ ਕਮਰੇ ਦੇ ਪੱਟੀ ਕਰਦੇ ਵਾਲੇ ਦੇ ਸਾਰੇ ਤਾਂ ਕਿੱਥੋਂ ਪੀਲੀ ਹੁਣ ਹੈ ਕਿੱਥੋਂ ਪੀਤੀ ਮੰਨੇ ਕਿਹੜਾ ਤਗੜੀ ਗੱਲ ਮੈਂ ਪਾਗਲ ਸਾਲੇ ਹੁੰਦਾ ਵੀ ਅਗਲੇ ਹੋਈ ਵੀ ਨਹੀਂ ਬਣ ਕੇ ਜੇ ਸਾਰੀ ਰਾਤ ਤੇ ਪੱਟੀਆਂ ਕਰਦੇ ਰਹੇ ਇੱਕ ਅੱਧੀ ਬੜੀ ਹੁੰਦੀ ਭਾਗ ਤੇ ਪੱਟੀਆਂ ਤੂੰ ਕਿਤੇ ਹੋਰ ਕੋਈ ਕਰ ਗਿਆ ਲੱਕੀ ਬੰਦਾ ਇੱਕ ਹੋਰ ਤਿਆਰ ਕਰ ਲਿਆ ਜਿਮ ਲਈ ਮੈਂ ਇੱਕ ਸੁੱਕ ਗਿਆ ਵਿੱਚ ਖੱਟਾ ਹੋ ਗਿਆ ਹੁਣ ਹਰਿਆ ਹੋਣ ਡਿਆ ਹੌਲੀ ਹੌਲੀ ਨਾ ਕੰਮ ਗੁਰੀ ਵੀਰ ਬੰਦਾ ਹੋਰ ਤਿਆਰ ਕਰ ਲਿਆ ਜਿਮ ਲਈ ਇੱਕ ਮੈਂ ਗੈਂਗ ਮੈਂਬਰ ਵੱਧ ਗਿਆ ਆਪਣਾ ਗੈਂਗਰ ਚਾਹ ਪਿਆ ਦੀ ਜ਼ਿਆਦੀ ਕੋਈ ਜਬਾਨ ਲਾਈ ਜਾਂਦੀ ਹੋਣਾ ਤੇ ਕਿੱਧਰ ਗੱਡੀ ਵੱਲ ਗੱਡੀ ਲੈ ਜਾ ਤੁਸੀਂ ਜਾ ਕੇ ਤੁਹਾਨੂੰ ਤੁਹਾਨੂੰ ਲੈ ਜੀ ਨਾਲ ਕੀ ਗੱਲ ਕਿਹੜੀ ਖਬਰ ਪੜ੍ਹ ਲਈ ਸਾਲਿਆ ਤੂੰ ਮੈਂ ਕਿਹਾ ਮੈਂ ਰਾਤ ਪੜ੍ਹਨ ਦਿਆ ਸੀ ਵੀ ਕਿਤੇ ਹਰਮਨ ਵੀਰ ਸੱਚੀ ਗਾਏ ਜਮਾਇਕਾ ਨਾ ਲੋ ਹੈਗਾ ਮੈਂ ਕਿਹਾ ਸਟਾਰ ਤੇ ਜਾ ਨਹੀਂ ਸਕਦਾ ਜਮਾਇਕਾ ਕਿਉਂ ਉੱਥੇ ਨਾ ਇੱਕ ਲੋ ਹੈਗਾ ਕਿ 6 ਵਜੇ ਤੋਂ ਬਾਅਦ ਜੇ ਪੱਦ ਮਾਰੋ ਨਾ ਉਹ ਗੈਰ ਕਾਨੂੰਨੀ ਨਾਲ ਥੱਲੇ ਬਕਾਇਦਾ ਕਮੈਂਟ ਮੈਂ ਸੋਚਣ ਵਾਲੀ ਗੱਲ ਇਹ ਵੀ ਮੈਂ ਕਮੈਂਟਾਂ 'ਚ ਵੀ ਪੜ੍ਹਨ ਦਿਆ ਸੀ ਵੀ ਉਹ ਕਹਿੰਦੇ ਪਤਾ ਕਿੱਦਾਂ ਲੱਗਦਾ ਵੀ ਪੱਦ ਮਾਰਿਆ ਵਾ ਵੀ ਉੱਥੇ ਦੇ ਸਾਲਾ ਮੈਂ 6 ਵਜੇ ਤੋਂ ਬਾਅਦ ਮਾਰ ਲਿਆ ਕਰੂ ਪਾ ਦਾ ਟਾਈਮ ਚੇਂਜ ਕਰ ਲਾਂਗੇ ਮੈਂ ਤਾਂ ਸਾਰਾ ਨਾ ਹੀ ਤੱਕ ਸੁਣਿਆ ਪਤਾ ਨਹੀਂ ਕਿਹੜੀ ਕੰਟਰੀ ਆ ਯਾਰ ਸੱਚੀ ਹੈਗਾ ਲਾ ਮੈਨੂੰ ਸਾਲਿਆ ਚੰਡੀਗੜ੍ਹ ਹੁਣ ਜਾਣ ਲੱਗੇ ਜਮੈਕਾ ਜਮੂ ਕਹਿੰਦੇ ਬੜੀ ਦੂਰ ਦੀ ਗੱਲ ਗੱਡੀ ਪੂਰਾ ਨਾਰਾਜ਼ ਹੋ ਜਾਂਦੀ ਮੇਰੇ ਨਾਲ ਯਾਰ ਕਹਿੰਦੀ ਤੂੰ ਚਲਾਉਂਦਾ ਨਹੀਂ ਮੈਨੂੰ ਤੇ ਉਹ ਤੁਹਾਡੇ ਕੋਲ ਆਂਦੀ ਮੈਂ ਇਹਨਾਂ ਕੋਲ ਇਹਨਾਂ ਨੇ ਹੱਥ ਲਵਾਉਣਾ ਹੀ ਨਹੀਂ ਉਹ ਹੱਥ ਨਹੀਂ ਲਵਾਉਂਦੀ ਕਿਉਂਕਿ ਮੇਰੇ ਤੋਂ ਬਣਾ ਰਸੋਈ ਵੱਡੀ ਕਰਤੀ ਆਪਾਂ ਪੰਜਾਹ ਪੰਤਾਲੀ ਸਰਪੰਚ ਤਰਨ ਤਾਰਨ ਉਹ ਪਰੋੜੇ ਵਾਲੀ ਦੁਕਾਨ ਤੋਂ ਨਾ ਡੱਬਾ ਇੱਕ ਪਰੋੜੇ ਦਾ ਫੜ ਲਿਆ ਹੋਰ ਕੰਮ ਤਾਂ ਨਹੀਂ ਕਰਨਾ ਅੱਜ ਟਾਈਟਾਂ ਦਾ ਟੋਚਣ ਪਾਉਣਾ ਆਪਾਂ ਉਹ ਲੈ ਆਉਂਦੇ ਕੱਲ੍ਹ ਟੋਚਣ ਵਾਲੇ ਜਗਾੜ 'ਚ ਕੀ ਨਹੀਂ ਅੱਜ ਕਰਾਂਗੇ ਟੋਚਣ ਵਾਲਾ ਕੰਮ ਅੱਜ ਬਣਾਉਂਦੇ ਮਾਹੌਲ ਜਾਂ ਵਾਲੀ ਵਾਲਾ ਨੈੱਟ ਲਿਆ ਕੇ ਆਵਾਂਗੇ ਅਤੇ ਜਾਂ ਟੋਚਣ ਵਾਲਾ ਕਰਾਂਗੇ ਯਾਰ ਵਾਲੀ ਨੈੱਟ ਕਰ ਲਾ ਲਾਂਗੇ ਕਿਉਂ ਤੁਹਾਨੂੰ ਠੀਕ ਹੈ ਮੌਕਾ ਦੇ ਤੈਨੂੰ ਫਿਰ ਬੰਕ ਮਾਰ ਕੇ
जवाक डराई मेनू वेला तेरा कुछ नहीं हाल ओ चप्पल लवाती चल दी आया कितों आया हो तेरी भैन मेनू वेला फिर ਲੂਣ ਵਾਲੀ ਬੂੰਦੀ ਤੇ ਬੜਾ ਖੁਸ਼ ਹੁੰਦਾ ਜੇ ਲੂਣ ਵਾਲੀ ਬੂੰਦੀ ਵਿਖਾਦਾ ਤੇ ਉਥੇ ਖੁਸ਼ ਹੁੰਦੇ चलिए आप आ गया जिम वाली गए नानू फिट हो नहीं नहीं क्यों तेन क्या सोमवार नहीं है मुबारक लकी वीर नवी कार लगे नूने दवाती है परसों वैसे हम लकी वीर ने परसों खड़नी नहीं खड़नी ओरी मर्जी है अपना पैन कार्ड आधार कार्ड ही देना मैं गड्डी मिल जी नहीं वो गल हो जड़ी फिर ता वो कहता नहीं हुंदा फोन लिया है हैं जो नया फोन ले लिया मैंने कार आए ता आए जो और ते कदे नु कदी जरूर आ जाओ भरा बाहर ओदे नहीं झड़की नु ठीक दे चलो हैं ताडा लाउन जी नहीं करदा पिंड चेक करके बाहर आ जाओ आ जाओ आ जाओ आ जाओ गैंग आ जाओ मेरी गैंग इधर आओ चंगा भला स्टार आ डिग बारियां कोल लेंदे टिडू जहादा नी भाभी लामा देना के बंदे अड्डे थले जाओ मेरी गल सुन तू बेट बड़ा लाउन डे कल जो ना आया तो ब्लॉग के बाद कल बना तेरी मैं कल ब्लॉग इन्नी ज्यादा बेइज्जती करूंगा ना जे हम कल नहीं ना आता यह हम मेरी गल नहीं मन डेया वेट बड़ा चुकन डेया वा तो जे बंदा कल ना आया किस्मत चंगी साले कल तो ऐतवार भज गया कल कल रगड़ा लाने आप ठीक है तू सारा कोई बंदा छड़ दिया करू मैं भी अरमन भा चल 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 तगड़ा हो जमा करा पहला 500 गूटा 1000 रुपया ट्रेनर दी फीस ट्रेनिंग हरमन को लेनी है इहदी फीस थोड़ी एक्स्ट्रा है यार उथों ओह जिहड़ा पैर तुंदे रखता ना इहनू कोई गड्डी प्री वर्कआउट दी बोरी पई हो पानी दी मशीन लगी हो गर्म पीना गर्म पी ठंडा पीना ठंडा पी हो ठंडा पीना हो ठंडा पी इधर वेट कितना पाया उधर ले हैं इधर बापू वास्ते पिनिया गर्म करी जंदे इधर ये दंदी बनानी है उधरों ठोडी ना बना ली सब तो पहला कपड़े इन पाए
ਮਿੰਟੋ ਮਿੰਟ ਹੀ ਜਾ ਕੇ ਨਾ ਓਏ ਹਰਮਨਾ ਮੈਂ ਸਾਰੀ ਐਕਸਲ ਲਾ ਲਈ ਤੇ ਕਹਿੰਦਾ ਕੀ ਰਹਿ ਗਿਆ ਮੈਂ ਹਜੇ ਪੇਟ ਪਿਆ ਵਾ ਮੂਤਾਂ ਦੇ ਬਹਾਨੇ ਉੱਤਰ ਗਿਆ ਤੇ ਜੈਕਟ ਪਾ ਕੇ ਆਏ ਬਸ ਸੂਤਰ ਪਤਾ ਕੀ ਆ ਜਾਣਾ ਵਾ ਕੱਲ ਐਤਵਾਰ ਰੈਸਟ ਮਿਲ ਜਾਣੀ ਪਰਸੋਂ ਇਹ ਰੂਟੀਨ ਚ ਹੋਜੂਗਾ ਤੇ ਜੇ ਨਾ ਹੋਇਆ ਤਾਂ ਤੁਸੀਂ ਮੇਰੇ ਨਾਲ ਜੇ ਚੁੱਕਿਆ ਪੈਨੂੰ ਘਰੋਂ ਲੈ ਕੇ ਆਉਣਾ ਜੇ ਪਰਸੋਂ ਜਿਹਨੇ ਫੋਨ ਨਾ ਚੁੱਕਿਆ ਠੀਕ ਹੈ ਨਾ ਉਹ ਤਾਂ ਮੇਰਾ ਵੱਜਣਾ ਹੀ ਵੱਜਣਾ ਵੀਰ ਜਿੰਨਾ ਚਿਰ ਵਾਈਫਾਈ ਨਹੀਂ ਲਵਾ ਦੇਗਾ ਤੇਰਾ ਵਜਾਣ ਖਾਂਦੇ ਰਹਿਣਾ ਵਾ ਹੋਰ ਪਾਸੇ ਕਹਿਣ ਡਿਆ ਕਹਿੰਦਾ ਤੇਰੇ ਕਰਕੇ ਮੈਂ ਤੜਕੇ ਉੱਠ ਪੈਂਦਾ ਵਾ ਕਹਿੰਦਾ ਮੈਂ ਲਵਾ ਕੇ ਦੇਣਾ ਵਾਈਫਾਈ ਇਹ ਕਹਿੰਦਾ ਮੈਂ 7 ਵਜੇ ਜਾ ਕੇ ਕੰਬਲ ਚੁੱਕ ਜਾ ਤਾ ਮਾਮਾ ਕਹਿੰਦੇ ਓਏ ਕੰਬਲ ਤੇ ਮੈਂ ਚੁੱਕ ਦੇਣਾ ਕਿਤੇ ਉਹ ਕੰਮ ਨਾ ਹੋ ਜਿਹੜਾ ਵੀਰ ਕੇਕ ਲੈ ਗਿਆ ਕੱਪੜੇ ਪਾ ਕੇ ਸੁਣਾ ਕੇ ਸਾਲਿਆ ਤੇ ਪੁਰਾਣੀਆਂ ਫੋਟੋ ਵਿਖਾਈਆਂ ਸੀ ਨਾ ਜਿਹੜੀਆਂ ਐਟਮਾਂ ਪੇਸ਼ ਕਰਦੇ ਲਈ ਫੋਟੋਆਂ ਇਹਦੇ ਕੋਲ ਪਈਆਂ ਹੋਣੀਆਂ ਜੇ ਵਿਖਾਈ ਵਿਖਾ ਦੇ ਕੋਈ ਨੀ ਆ ਕਿੱਥੇ ਢਿੱਲੋ ਆਹ ਵਿਆਹ ਵਾਲੀ ਫੋਟੋ ਸਾਂਭੀ ਫਿਰਦਾ ਇੱਧਰ ਇਹ ਉੱਧਰ ਵੇ ਤੱਕ ਨੀ ਚੈੱਕ ਕਰਦੇ ਮੁੰਡੇ ਦੀ ਇਹਦੇ ਕੋਲ ਹੋਰ ਪਈਆਂ ਹੋਣੀਆਂ ਜੇ ਮੇਰੇ ਵਿਆਹ ਦੀ ਜਿੰਮੇਵਾਰੀ ਇਹਨੇ ਸਾਂਭੀ ਸੀ ਨਾ ਹਰਮਨ ਕੇ ਜਿਹੜਾ ਜਨਾਨੀ ਸਿਰ ਤੋਂ ਫੇਮਸ ਹੋਵਾਂਗੇ ਆਪਾਂ ਕਈ ਜਨਾਨੀ ਵਿਖਾਈ ਨਹੀਂ ਪੜਦਾ ਪੜਦਾ ਹੁੰਦਾ ਵਾ ਉਹ ਵੱਖਰੀ ਗੱਲ ਬਾਅਦ ਚੋਂ ਕਲੇਸ਼ ਪੈ ਗਿਆ ਚਲੋ ਇੰਟਰਵਿਊ ਹੋ ਗਈ ਉਹ ਬਾਅਦ ਦੀਆਂ ਗੱਲਾਂ ਵਾ ਪਰ 3 ਸਾਲ ਡਾਰਲਿੰਗ 3 ਸਾਲ ਮੇਰੇ ਵਿਆਹ ਦਾ ਕਿਸੇ ਨੂੰ ਪਤਾ ਨਹੀਂ ਮੇਰਾ ਵਿਆਹ ਆ ਆਪਾਂ ਪੜਦਾ ਰੱਖਿਆ ਨਹੀਂ ਤੇ ਅੱਜ ਕੱਲ੍ਹ ਲੋਕੀ ਪਤਾ ਕਰਦੇ ਪਹਿਲਾਂ ਕੁੜੀ ਨਾਲ ਫੋਟੋ ਪਾ ਕੇ ਵਿਆਹ ਦੇ ਲਾਈਕ ਆਉਂਦੇ ਆ ਫਿਰ ਵਿਆਹ ਕਰਾਉਂਦੇ ਹੀ ਉਹ ਵੱਖਰੀ ਗੱਲ ਹੈ ਯਾਰ ਉਹ ਚੀਜ਼ ਆਪਾਂ ਨੂੰ ਆਪਾਂ ਕੁੜੀ ਨੂੰ ਮਾੜਾ ਨਹੀਂ ਕਹਿੰਦੇ ਬਾਕੀ ਗੱਲ ਹੋਰ ਉਹ ਟਾਈਮ ਦੀ ਗੱਲ ਸੀ ਮੇਰੀ ਗੱਲ ਸੁਣ ਉਹ ਵੀ ਵਧੀਆ ਸੀ ਤੂੰ ਵੀ ਵਧੀਆ ਵਿੱਚ ਅੰਗੁਲ ਲਾਉਣ ਵਾਲੇ ਉਹਨਾਂ ਨੇ ਬੇੜਾ ਕਰ ਦਿੱਤਾ ਆ ਵਿੱਚ ਵਿਚਲੀ ਗੱਲ ਆ ਸੀ ਮੁੜ ਕੇ ਜਦੋਂ ਹੁਣ ਲੋਕੀ ਮੈਨੂੰ ਇੱਕ ਗੱਲ ਹੋਰ ਇੱਕ ਗੱਲ ਤਾਂ ਮੈਨੂੰ ਹੋਰ ਕੀ ਚਤਾਈ ਆ ਹੁਣ ਕਈ ਬੰਦੇ ਕਹਿੰਦੇ ਤੂੰ ਆਪਣੇ ਯਾਰਾਂ ਨੂੰ ਫੋਲੋ ਕਿਉਂ ਨਹੀਂ ਕਰਦਾ ਜਿਹੜੇ ਯਾਰ ਹੈਗੇ ਨਾ ਯਾਰ ਨਾ ਤੁਹਾਨੂੰ ਕਦੀ ਫੋਲੋ ਨਹੀਂ ਕੀਤਾ ਤੁਸੀਂ ਫਿਰ ਵੀ ਨਾਲ ਜੇ ਨਾ ਤੇ ਜਿਨ੍ਹਾਂ ਨੂੰ ਅਨਫੋਲੋ ਕੀਤਾ ਸੀ ਉਹ ਛੱਡ ਗਏ ਸੀ ਮੈਨੂੰ ਤੇ ਮੇਰੀ ਮਜਬੂਰੀ ਪਤਾ ਕੀ ਸੀ ਵਿੱਚੋਂ ਗਾਂਡੂ ਬੰਦੇ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ ਸੀ ਨਾ ਉਹ ਉੱਧਰ ਮੈਸੇਜ ਕਰਕੇ ਪਰ ਮੈਂ ਤੈਨੂੰ ਦੱਸਾਂ ਨਾ ਇੱਕ ਜ਼ਮੀਰ ਬੰਦੇ ਦਾ ਜ਼ਮੀਰ ਹੁੰਦਾ ਨਾ ਰਹਿੰਦੇ ਇਹਦੇ ਨਾਲ ਹੁੰਦੇ ਬੰਦੇ ਨਾ ਤੇ ਮੇਰੇ ਨਾਲ ਬੜਾ ਕੁਝ ਕੀਤਾ ਅਜੇ ਵੇਖ ਲਾ ਕਿ ਮੈਂ ਇੰਨਾ ਜ਼ਿਆਦਾ ਉਹਨਾਂ ਨਾਲ ਹੈ ਨਹੀਂ ਮੇਰਾ ਮੇਰੇ ਬਾਰੇ ਪਤਾ ਨਹੀਂ ਕੀ ਕਰਦਾ ਨਾ ਵੀਰ ਇੱਕ ਜ਼ਮੀਰ ਹੁੰਦਾ ਨਾ ਬੰਦੇ ਦਾ ਜ਼ਮੀਰ ਅਸੀਂ ਮਾੜੇ ਹੋਵਾਂਗੇ ਚੰਗੇ ਹੋਵਾਂਗੇ ਪਰ ਸਾਡਾ ਇੰਨਾ ਕੁ ਜ਼ਮੀਰ ਜਾਗਦਾ ਕਿ ਅਸੀਂ ਆਪਣੀ ਬੁਰਾਈ ਵੀ ਨੀ ਕੀਤੀ ਅਸੀਂ ਆਪਣੀ ਜਨਾਨੀਆਂ ਨੀ ਵਿਖਾਉਂਦੇ ਸਿੱਧੀ ਗੱਲ ਆ ਠੀਕ ਆ ਫੋਟੋ ਪਾਵਾਂਗੇ ਇੱਕ ਅੱਧੀ ਬੰਦਾ ਪਾ ਦੇ ਇਹ ਥੋੜੀ ਆ ਕਿ ਹਾਂ ਵੀ ਵਿਊ ਹੀ ਪੈ ਅੱਜ ਕੱਲ੍ਹ ਤੈਨੂੰ ਜਿਹੜੀ ਪਹਿਲਾਂ ਗੱਲ ਕਹੀ ਆ ਕੁੜੀ ਮੁੰਡੇ ਦਾ ਫੋਟੋ ਪਾ ਕੇ ਵਹਿੰਦੀ ਆ ਮੁੰਡਾ ਕੁੜੀ ਦਾ ਫੋਟੋ ਪਾ ਕੇ ਵਹਿੰਦਾ ਵਾ ਕਿ ਸਾਡਾ ਪਰੰਪਰਾ ਬਣੂਗਾ ਫੋਟੋ ਲਾਈਕ ਵਿਊ ਹੋਣਗੇ ਉਸ ਤੋਂ ਬਾਅਦ ਵਿਆਹ ਹੁੰਦਾ ਅੱਜ ਦਾ ਟਾਈਮ ਇਹ ਹੀ ਭਾਵੇਂ ਕਿਹਨੂੰ ਗੁੱਸਾ ਲੱਗੇ ਸੱਚੀ ਦੱਸਾਂ ਨਾ ਰੂਹ ਹੀ ਖੁਸ਼ ਕਰ ਦਿੰਦੇ ਬੰਦੇ ਆਪਣੇ ਜਿਹੜੇ ਆਪਣੇ ਨਾਲ ਹੈਗੇ ਆ ਜਿਹੜੇ ਸੱਚੀ ਆਪਣੇ ਸਪੋਰਟਰ ਆ ਸਾਰਿਆਂ ਨੂੰ ਮੇਰੀ ਗੱਲ ਇਹ ਲੱਭ ਲਈਏ ਫੋਟੋ ਆ ਵੀ ਪਛਾਣ ਸਕਦਾ ਮੈਨੂੰ ਉਹ ਦਿਨਾਂ ਨੇ ਬੜਾ ਸਿਖਾਇਆ ਸੀ ਮੈਨੂੰ ਸਾਰੇ ਰੋਗ ਹੀ ਗਏ ਸਹੀ ਗੱਲ ਜ਼ਿੰਦਗੀ 'ਚ ਇੱਕ ਵਾਰ ਹੋਇਆ ਸੀ ਮੈਂ ਗੁਰੀ ਉਸਤਾਦ ਇਹਨੂੰ ਪਤਾ ਉਹ ਗੱਲ ਦਾ ਹਰਮਨ ਵੀ ਪਤਾ ਉਹ ਗੱਲ ਦਾ ਉਹ ਤੋਂ ਬਾਅਦ ਰਵਾਏ ਹੀ ਆ ਇਹ ਗੱਲ ਉਹਦੀ ਸਹੀ ਆ ਜਿਮ ਜੁਮ ਲਾ ਕੇ ਮੁੰਡੇ ਆ ਚੁੱਕੇ ਆ ਘਰ ਉਤਰਨਾ ਬੜਾ ਔਖਾ ਹੀ ਹੋਰ ਨੀ ਮੈਨੂੰ ਗੱਲ ਦਾ ਪਤਾ ਪਰ ਆਉਂਦੀ ਨਾ ਫਾਕਿਆਂ ਵੜਦੀ ਜਿਹੜਾ ਸਿਸਟਮ ਵਿੱਚ ਉਹਦੇ ਕਰਕੇ ਨੀ ਭਾਈ ਦੀ
ਨਿਸ਼ਾਨ ਵੀਰ ਦੇ ਘਰ ਲੱਗਵਾ ਜੇ ਭਰਾ ਹੈ ਕੱਲ ਨੂੰ ਗੱਲਾਂ ਹੋਈਆਂ ਪਈਆਂ ਠੀਕ ਹੈ ਉਸਤਾਦ ਜੀ ਕਹਿਮ ਜੇ ਓਕੇ ਮੇਰੀ ਯਾਰ ਹਾਂ ਤੁਹਾਨੂੰ ਚੱਲੀਏ ਮੱਥਾ ਟੇਕ ਆਪਾਂ ਸਵੇਰ ਦੇ ਗਏ ਨੀ ਯਾਰ ਆਹ ਚੱਲੀਏ ਗੁੱਲੀ ਨੀ ਆ ਗਏ ਕਿ ਨਹੀਂ ਆ ਗਏ हुकम सिर मथे मेरे मालिक दा मैं परसों मैं दवाई दवाई लिया प्रशादा पानी भुख बड़ी लगी नू बादशाह कोई अज बनाई कोई अज अज फिर कोई साउंड बनाई घेंट जा ओरिजिनल ऑडियो बनाई नू बादशाह ਸੋਚਦਾ ਮੈਂ ਕੋਈ ਘੈਂਟ ਜਾਣਾ ਅੱਜ ਓਏ ਰੋਟੀ ਖਾਈਏ ਨਾ ਨੂੰ ਕੀ ਕਰਨਾ ਕਿਵੇਂ ਚੱਲਿਆ ਹੈ ਮੇਲਾ ਕੰਮ ਆਪਣੇ ਫਿਰ ਨਿਆਣ ਵਾਲੇ ਰਹੇ ਨਾ ਆਹ ਗੋਲੀਆਂ ਜਿਹੀ ਕੱਲ੍ਹ ਲਈਆਂ ਸੀ ਬੜੀਆਂ ਸਵਾਦ ਗੁਰੂ ਵਾਸਤੇ ਸਵਾਦ ਬੜੀ ਹੁੰਦੀ ਹੈ ਕਿਹੜੀ ਖਾਣਾ ਪਸੰਦ ਕਰੋਗੇ ਮੇਰੇ ਰੰਗ ਸਾਰੇ ਹੈਗੇ ਸਾਰੇ ਮੰਨੇ ਨੇ ਕਿਹੜੇ ਆਪਣੇ ਵਲੌਗ ਵੇਖਣੇ ਵੀਰ ਜੀ ਕਿਹੜੀ ਖਾਣਾ ਪਸੰਦ ਕਰੋਗੇ ਦੱਸੋ ਰੰਗ ਦੱਸੋ ਤੁਸੀਂ ਰੰਗ ਹੈ ਦੱਸੋ ਮੇਰਾ ਭਰਾ ਮੈਂ ਤੇ ਆਹ ਮੈਨੂੰ ਆਹ ਵਾਲਾ ਪਸੰਦ ਜੀ ਸੰਤਰਾ ਮੋਨੇ ਕਿੱਧਰ ਆਇਆ ਤੂੰ ਮੋਨੇ ਇੰਨੇ ਦਿਨਾਂ ਬਾਅਦ ਮੋਨੇ ਮੋਨੇ ਮੰਨੇ ਮੋਨੇ ਹੋ ਗਏ ਫਿਰ ਮੋਨੇ ਹੋ ਗਏ ਉਹ ਜੀ ਜੀ ਆਹ ਬੰਦਾ ਪੱਟਾ ਕੇ ਸਾਨੂੰ ਗਾਹ ਜਾਂਦਾ ਆ ਐਰ ਕੀ ਆਪਾਂ ਰਗੜਾ ਲਾਇਆ ਜੱਜੀ ਭਾ ਹਾਂਜੀ ਐਰ ਕੀ ਦੇ ਸੁੱਖੇ ਤੋਂ ਐਰ ਕੀ ਵੱਧ ਰੱਖੀ ਨਹੀਂ ਤੇਰੀ ਵੇ ਸੁੱਟ ਲੋ ਕਰਦਾ ਯਾਰ ਨੂੰ ਹੈ ਗੋਰੇ ਯਾਰ ਲੈ ਤੂੰ ਤਾਂ ਪਹਿਲੇ ਕਿਹਾ ਸਾਨੂੰ ਮੁੱਦੇ ਪਾਉਣ 'ਚ ਪੂਰਾ ਪੂਰਾ ਹੱਥ ਆ ਵੀਰ ਸਹੀ ਗੱਲ ਹੈ ਜੱਜੀ ਭਾ ਨਹੀਂ ਨਹੀਂ ਆਪਾਂ ਜੱਜੀ ਭਾ ਕੱਲ੍ਹ ਆਉਣਾ ਕੱਲ੍ਹ ਭੰਗ ਨਹੀਂ ਪਾਉਣੀ ਕੱਲ੍ਹ ਆਪਣੇ ਭਰਾ ਹੋਰ ਵੀ ਆਉਂਦੇ ਕੱਲ੍ਹ ਓਕੇ ਰਿਪੋਰਟ ਕਰਾਵਾਂਗੇ ਕੰਮ ਨਾ ਪੋਤਾ ਜਿਹੜੇ ਤੈਨੂੰ ਬਾਹਰ ਕੱਢਿਆ ਮਾਂ ਤਾਂ ਠੀਕ ਹੋਇਆ ਤੂੰ ਅਜੇ ਤੇ ਕੱਢੀ ਮੜਾ ਕੱਢੀ ਛੱਡੀ ਛੱਡੀ ਲਿਖੀ ਬਾਕੀ ਕਰਦਾ ਛੱਡੀ ਮੜਾ ਲੈ ਲੈ ਹਾਂ ਲੈ ਪਬਲੂ ਪਬਲੂ ਤੂੰ ਤਾਂ ਰੋ ਤਿਆਰ ਹੋ ਗਿਆ ਜੇ ਤਾਂ ਮੈਨੂੰ ਵੀ ਕਿੱਦਾਂ ਬੁਲਾ ਹੀ ਪਬਲੂ ਕੀ ਹੈ ਮਤਾ ਹਾਂ ਮਟੂ लेट के आया लड़ा के लिया चौल थोड़े अद्धे कर जिन्ना चिमचा नहीं पिया इन्हें कढ दो दाल कोले च पा के ना कोले च मेनू स्वाद नहीं आउंदा दाल ते हैगा वड्डे कोले च पा दो दाल ला जा जी खानी रोटी ना ना यार नहीं रोटी होने खा के तू ही लड़ा मारियां जे है नहीं तो हुन तू ਸਾਡੇ ਨਾਲ ਹੋਣਾ ਸੀ ਤੇ ਰੱਖ ਦੋ ਇੱਥੇ ਮੈਂ ਮਾਰ ਕੇ ਖਾ ਲੇ ਪਰੌਂਠੇ ਖਾ ਕੇ ਡੇ ਹਾਂ ਨਹੀਂ ਨਹੀਂ ਰੋਟੀ ਲ ਮੂੰਹ ਕਰਦੇ ਹੱਡੀ ਲੈ ਤੈਨੂੰ ਪਤਾ ਅੰਡੇ ਦੀ ਬਾਸ਼ਨਾ ਮੈਨੂੰ ਪਤਾ ਤੈਨੂੰ ਆ ਗਈ ਆ ਏ ਵੇ ਹਾਂ ਪੋਣਾ ਪੋਣਾ ਬੁੱਤ ਪੋਣਾ ਵੇਖੀ ਮੈਨੂੰ ਪੱਕਾ ਪਤਾ ਤੈਨੂੰ ਅੰਡੇ ਬਾਸ਼ਨਾ ਆ ਗਈ ਵੇਖੀ ਦਿਨਾਂ ਵੇਖੀ ਨੇ ਅੰਡਾ ਵੰਡਾ ਬੜੇ ਪਿਆਰ ਨਾਲ ਖਾਂਦੀ ਤਰਾ ਖਲੇ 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 ਉਹ ਇਹ ਨਹੀਂ ਹਟਾ ਰਹੀ ਜਿੰਨੇ ਹੁਣ ਖਾਦੇ ਨਾ ਸਰ ਨੂੰ ਮੜੇ ਦੇ ਨਾਲ 2 ਮਹੀਨੇ ਮੈਂ ਤਾਂ ਕੋਈ ਇਕੱਠੇ ਨਹੀਂ ਗਏ ਤੁਸੀਂ ਜਦੋਂ ਇਕੱਠੇ ਜਾਓ ਤੁਸੀਂ ਖਰਾਬੀ ਕਰਦੇ ਹੁੰਦੇ ਜੀ ਕਰਦੇ ਕਰ ਆਇਆ ਖਰਾਬੀ ਹੈ ਹੈ ਹਰੀ ਕਾ ਦਾ ਫੋਨ ਆ ਗਿਆ ਮੈਨੂੰ ਹੈ ਹਰੀ ਕਾ ਦੇ ਪਾਸੇ ਆਂਡੇ ਵੇਣ ਨਹੀਂ ਗਿਆ ਤੇ ਇਧਰੋਂ ਨੂੰ ਉੱਥੇ ਸੱਦ ਲਿਆ ਇਹਨੇ ਹੈਨਾ ਜੰਗਲੇ ਮੋੜ ਤੇ ਫਰੀ ਆ ਜੂ ਮੈਂ ਕਿਵੇਂ ਦੇਖ ਲਿਆ ਯਾਰ ਬਾਪੂ ਨੂੰ ਦੱਸ ਤਾ ਕਿ ਫੋਨ ਆ ਗਿਆ ਸੀ ਤੇਰੇ ਸਾਹਮਣੇ ਫੋਨ ਆਉਂਦੇ ਸੀ ਨਾ ਇਹ ਵਿੱਚ ਬੰਦੇ ਆਪਣੀ ਕਿਦਾਰ ਨਿਕਲਾਉਂਦੇ ਆ ਕਿਹੜੇ ਹੈਗੇ ਦੇਖ ਦਾਦੇ ਹੁਣ ਦਾਦ ਬੰਦੇ ਕੱਢਤੇ ਸਾਰੇ ਮੈਂ ਹੁਣ ਨਹੀਂ ਰੱਖੀ ਜਿਹਨ ਟੋ ਟੋਕ ਰੱਖੇ ਆ ਹੁਣ ਫੂ ਫੂ ਕਹੀਂ ਪੈਦਾ ਹੱਥ ਥੋੜੇ ਲੱਗੇ ਆ ਪਹਿਲਾਂ ਵੇਖੀ ਤਾਂ ਥੱਲੇ ਕਾ ਦੀ ਤੇੜਨਾ ਪਹਿਲਾਂ ਰਹਿੰਦਾ ਰੱਖੀ ਦਾ ਵੀ ਕਿਤੇ ਥੱਲੇ ਗਦਾਰ ਤੇ ਨਹੀਂ ਨਹੀਂ ਹੁਣ ਮੈਂ ਖੱਟਾ ਬੜੀ ਗੱਲ ਦੀਆਂ ਵਜੀਆਂ ਨਾ ਮਸ਼ੀ ਹੱਥ ਲੱਗ ਗਈ ਸਹੀ ਆ ਮਸ਼ੀ ਅੱਡ ਤੇ ਬਿਠੀ ਜਾਣੀ ਆ ਹਾਂ ਉਹ ਤੂੰ ਕੱਲ ਕਾਲਾ ਤੇਲ ਮੰਗਣ ਨੇ ਹਣ ਨਵੀਂ ਸਰਵਿਸ ਕੀਤੀ ਆ
ਆਪਣੀ ਸਾਰੀ ਫਿੱਕੀ ਪਈ ਜਾਂਦੀ ਉਹ ਥਾਰ ਤੋਂ ਬੈਠਾ ਰਹਿੰਦਾ ਨੀ ਕਾਲਾ ਕੱਪੜਾ ਰੱਖਿਆ ਹੁੰਦਾ ਗਰਮੀ ਗੁਰਮੀ ਨੀ ਤਾਂ ਸੌਣਾ ਹੀ ਫਿਰ ਕਦੇ ਜਾ ਕੇ ਉਦੋਂ ਪਤਾ ਲੱਗਣਾ ਗਰਮੀ ਕਿ ਠੰਡ ਆ ਆਰਡਰ ਦੇ ਦਿਮਾਗ ਫਿਰ ਚੋਣਾ ਪੈਂਦਾ ਨਾ ਫਿਰ ਗੱਲ ਨੀ ਕਾਂ ਕਰਨੀ ਚਾਰਜ ਨੀ ਲਾਉਣਾ ਬੈਟਰੀ ਚਾਰਜ ਇੱਥੇ ਚਾਰਜ ਇੱਥੇ ਮਾਤਾ ਚੱਲ ਫਿਰ ਮਾਤਾ ਨੀ ਪਰਸੋਂ ਚੌਥ ਦੀ ਆਖਣੀ ਮੇਰੇ ਨਾਲ ਜਾਂਦਾ ਕਿ ਫਿਰ ਬਸ ਸਕੂਟਰੀ ਲੈ ਦਾ ਮੈਨੂੰ ਸਕੂਟਰੀ ਤੇ ਮੈਂ ਜਾ ਗਾਂ ਜਾਇਆ ਕਰੂੰ ਨਾਲ ਉਹਨੂੰ ਭਾਲਿਆ ਕਰੂੰ ਮਗਰ ਮੈਂ ਕਿਹਾ ਮੈਡਮ ਮੈਨੇ ਲੱਤ ਲੱਤ ਰੱਖ ਕੇ ਉਹਨੇ ਵਿਆਹ ਕਰ ਲਈ ਮੁੜਕੇ ਇੱਦਾਂ ਮਿਲ ਜਾਣੀਆਂ ਨਾ ਸਲਵਾਰ ਦਾ ਨਾ ਚੇਂਜ ਕਰਤਾ ਜੀ ਇੱਧਰ ਸੁਣੋ ਗੱਲ ਮਹਾਂਵੀਰ ਦੀ ਕਹਿੰਦਾ ਗੱਲ ਸੁਣੋ ਕਹਿੰਦਾ ਹੁਣ ਇੱਕ ਗੁੱਡ ਦੇ ਖਲੋਤੇ ਜਾਂਦੇ ਹੁਣ ਨੀ ਗੁੱਡ ਦੇਖਣ ਡਿਆ ਨਹੀਂ ਨਹੀਂ ਸਰਪੰਚ ਨੇ ਕਰਾਦਾ ਚੋਪਾ ਚ ਮੈਡਮ ਨੇ ਆਪਣੀ ਨਾ ਮੰਮੀ ਨੇ ਮੈਡਮ ਨੇ ਨਾਨੇ ਨੇ ਮਾਰਤਾ ਕੰਮ ਇਹਨੇ 60,000 ਤਨਖਾਹ 70 ਨਹੀਂ ਪੈਨਸ਼ਨ ਨੇ 40,000 ਆਇਆ ਕਰਨੀ ਕਹਿੰਦਾ ਇਹਨੇ ਕਿਹੜਾ ਕੰਮ ਪੜਨੇ ਪੜਾ 25 ਕਰਾ ਪਹਿਲੇ ਸਿੱਧੇ ਹੋ ਫਿਰ ਗੱਲ ਕਰਿਓ ਆਹ ਬੜਾ ਤਵਾ ਲਾਉਣ ਡਿਆ ਅੱਜ ਹਟ ਜਾਊਗਾ ਪਾਗਲ ਝੂਠ ਬੋਲ ਕੇ ਕਿੱਥੋਂ ਆਏ ਜੀ ਫਤਿਹਪੁਰੋਂ ਭਾਬੀ ਆਹ ਬਾਈ ਹੋਣੀ ਬਹੁਤ ਦੂਰੋਂ ਆਏ ਯਾਰ ਹੈਰਾਨ ਹੀ ਕਰਤਾ ਬਾਈ ਹੋਣਾ ਯੂਪੀ ਤੋਂ ਹੈ ਜਿੱਥੇ ਉਹ ਕਾਰਡ ਜਿਹਾ ਹੋਇਆ ਸੀ ਨਾ ਗੱਡੀਆਂ ਚੜਾ ਦਿੱਤੀਆਂ ਕਿਸਾਨਾਂ ਦੇ ਉੱਤੇ ਅੱਛਾ ਅੱਛਾ ਮੰਤਰੀ ਮੰਡੇ ਨੇ ਮੰਤਰੀ ਮੰਡੇ ਕੀ ਨਾ ਇਹਦਾ ਗਾ ਦਾ ਲਖੀਮਪੁਰ ਦੀ ਥੱਲੇ ਉਤਰਿਆ ਇਹਨੇ ਪੈਸੇ ਮੰਗੀ ਜਾਣੇ ਆ ਇਹਦੇ ਇਹ ਟਰੈਕਟਰ ਵੀ ਕਦੀ ਕਹਿੰਦਾ ਹੁੰਦਾ ਕਿ ਮੇਰੇ ਤੇ ਪੈਸੇ ਨਾ ਲਾਓ ਥੱਲੇ ਉਤਰੇ ਹਲੋ ਉਸਤਾਦ ਜੀ ਕਿੱਥੋਂ ਆਏ ਜੀ ਅੱਜ ਅੰਮ੍ਰਿਤਸਰ ਦੇ ਅੰਮ੍ਰਿਤਸਰੋਂ ਕੀ ਆ ਜਾ ਮੰਨੇ ਆ ਜਾ ਚੰਨੇ ਥੱਲੇ ਲੋ ਵੀ ਰੀਲ ਵਾਲੀ ਵੀਡੀਓ ਤਾਂ ਬਣਦੀ ਆ ਬਣਾਉ ਲੱਗੇ ਤੇ ਕਰੋ ਚੈੱਕ ਉਹਨੂੰ ਚੱਲ ਤੀ ਮਿੰਟ ਦਾ ਕਹਿਣਾ ਤੁਹਾਨੂੰ ਹੁਣ ਡਾਊਨ ਨਹੀਂ ਥੱਲੇ ਸਰ ਤੂੰ ਥੱਲੇ ਉਤਰ ਬਿਸ਼ਨ ਉਤਰ ਥੱਲੇ ਮੈਂ ਥੱਲੇ ਇੱਕ ਸਮਾਈ ਮੜੀ ਜੀ ਇੱਥੇ ਮੈਂ ਦੇਖੋ ਇੱਥੋਂ ਸੁਣਾ ਦੇ ਚੱਲ ਕਰ ਸ਼ੁਰੂ ਐਂਡ ਤੱਕ ਸੁਣਾ ਸਾਰਾ ਮੈਂ ਸੁਣ ਲੈ 3 2 1 ਚੱਲ ਲੋ ਬੰਦ ਕਰਾਈ ਯਾਰ ਬੰਦ ਕਰੀ ਕੱਢ ਲੋ ਓ ਕੱਢ ਲੋ ਗੋਭੀ ਵੇਖ ਕੇ ਜੀ ਕਰੋ ਨਾ ਸਰਪੰਚ ਤੇਰੂ ਆਪਣੇ ਉਹਦੇ ਨੂੰ ਕਿਹਾ ਰੋਟੀ ਪਕਾਲਾ ਉਦੋਂ ਤੂੰ ਪਕਵਾਈ ਨੀ ਤੇ ਹੁਣ ਬੈਠੂਗੇ ਮਾਰ ਡਿਆ ਵਿੱਚ ਹੈ ਗੋਭੀ ਵੇਖ ਕੇ ਭੁੱਖ ਲੱਗ ਗਈ ਉਸਤਾਦ ਜੀ ਛਕੂਗੇ ਪ੍ਰਸ਼ਾਦਾ ਕੱਲ ਨੂੰ ਤੇਰਾ ਕੁਛ ਹੋਰ ਵੇਖ ਕੇ ਕੁਛ ਹੋਰ ਦੀ ਕਰੂਗਾ ਹਾਂ ਹਾਂ ਮਾਣੋ ਇਹ ਅੰਡੇ ਦੇ ਸ਼ਕੀਨ ਮਾਮਾ ਰੋਟੀ ਲੱਗ ਏ ਉਧਰ ਝੜਦੀ ਝੜਦੀ ਉਹ ਉਹਨੂੰ ਨਹੀਂ ਖਾਣੀ ਉਹ ਤੈਨੂੰ ਬਸ ਦੱਸਿਆ ਅੰਡਾ ਭੁਰਜੀ ਖਾਣ ਗਿੱਜ ਗਈ ਉਹ ਟਿੰਗ ਟੋਂਗ ਮੰਜਾ ਗਾ ਆਪਣੇ ਘਰ ਬੂ ਖਾਲੀ ਕਰ ਦੇਣਾ ਇੱਥੇ ਆਜਾ ਕਿੱਥੇ ਆਪਣੀਆਂ ਮਾਮੀ ਗੱਡੀ ਕਰੀ ਸਟਾਰਟ ਆ ਜਾਓ ਯਾਰ ਹਾਂ ਮੈਂ ਉਹਨੂੰ ਅੱਜ ਲਈ ਕਰ ਲੂੰ ਅਜਾ ਪੁੱਤ
ਤਾਰਾਂ ਕੱਢੋ ਗੱਡੀ ਕਰੀ ਸਟਾਰਟ ਯਾਰ ਬੈਟਰੀ ਆਈ ਡਾਊਨ ਹੋਈ ਨਹੀਂ ਬਾਅਦ ਟਾਈਟਰ ਲਿਆਓ ਟਾਈਟਰ ਮੈਂ ਲੈ ਕੇ ਆਉਂਦਾ ਤੁਸੀਂ ਤਾਰਾਂ ਕੱਢੋ ਚਾਬੀ ਹੈ ਟਾਈਟਰ ਦੀ ਲਿਆ ਬੇ ਚਾਬੀ ਤੇਰਾ ਭਲਾ ਜਾ ਵੀ ਐਡਮਿਨਿਸਟਰ ਆਈ ਸਰਪੰਚ ਨੇ ਹੈ ਲੇਟਾਂ ਬੜੀ ਨਹੀਂ ਐਡ ਪਈਆਂ ਇੱਧਰ ਰਾਤ ਨੂੰ ਜਾ ਕੇ ਵੇਖਾਂਗੇ ਅੱਛਾ ਰੰਗ ਬਦਲਦਾ ਏ ਕਿਆ ਬਾਤ ਹੋਈ ਬਈ ਉਹ ਲੈ ਬਈ ਲੱਕੀ ਆਪਣੀ ਡੈਡੀ ਲੈ ਆਈ ਨਾਲ ਬੁਰੇ ਹਾਲ ਹੋਏ ਨੇ ਪਾਬਲੋ ਦਾ ਨਾਂ ਮਿਲ ਲਈ ਨਾ ਪੈਂਥਰੂ ਚੱਲਦੇ ਬਾਹਰ ਚੱਲਦੇ ਆਪਾਂ ਚੱਲਦੇ ਠੀਕ ਹੈ ਬਸ ਤੂੰ ਗੱਡੀ ਸਟਾਰਟ ਕਰਨ ਦੇ ਪੰਜ ਮਿੰਟ ਦੇ ਬਸ ਠੀਕ ਹੈ ਚੱਲਦੇ ਮੇਰਾ ਪੁੱਤ ਚੱਲਦੇ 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 ਪੁੱਤ ਚੱਲਦੇ ਬਸ ਗੱਡੀ ਸਟਾਰਟ ਕਰ ਲਈ ਫਿਰ ਚੱਲਦੇ ਮੈਂ ਵੀ ਸਰਪੰਚ ਨੇ ਇੱਕ ਬੈਟਰੀ ਹੋਰ ਰਖਾ ਦਿੱਤੀ ਕਹਿੰਦਾ ਬੇਸ ਘੱਟ ਵੱਜਦੀ ਆ ਸੂਤਰ ਨਹੀਂ ਆਉਣ ਦੇ ਕੀ ਕਰਨੀ ਸੀ ਸੂਤਰ ਜਾਂ ਨਹੀਂ ਆਉਣ ਦੇ ਕੀ ਹੋਇਆ ਉਹ ਇਹਦੇ 'ਤੇ ਕੱਪ ਹੈਗਾ ਸੀ ਭਲਾ ਇਹਦੇ 'ਤੇ ਆ ਵੇਖੀ ਇੱਧਰ ਇੱਧਰ ਮੈਂ ਜਿਹਦੇ ਮੈਂ ਹੱਥ ਪਾਇਆ ਇੱਧਰ ਜਿਸਦੀ ਆਰਡਰ ਕਰਨਾ ਬੜਾ ਸਮਾਨ ਨਹੀਂ ਮਿਲਦਾ ਤਾਰਾਂ ਲਿਆ ਬੰਨੇ ਪਾਵਰ ਇੱਧਰ ਆਉਂਦੀ ਆਹ ਵਧੀਆ ਕੰਮ ਆ ਨਾ ਪੰਜਾਬ ਨੇ ਘਰ ਪਰਲੇ ਪਾਸੇ ਲਾ ਸਰਪੰਚ ਸਟਾਰਟ ਹੁਣ ਨਹੀਂ ਪੁੱਤ ਤੇਰੀ ਬੈਟਰੀ ਡਾਊਨ ਹੋ ਜਾਂਦਾ ਹੁਣ ਨਹੀਂ ਤੈਨੂੰ ਨਾਰਾਜ਼ ਹੋਣ ਦੇਣਾ ਹੈ ਲੋਹੇ ਨਾਲ ਲੱਗੇ ਤਾਰ ਬਸ ਲੋਹੇ ਨਾਲ ਡਾਊਨ ਲੈ ਕੇ ਧਿਆਨ ਨਾਲ ਕਰੰਟ ਨਹੀਂ ਪੈਂਦਾ ਕਰੰਟ ਨਹੀਂ ਪੈਂਦਾ ਜੀ ਇੱਕ ਪਾਸੇ ਫੜ ਲਾ ਇੱਥੇ ਉਹਨਾਂ ਨੇ ਫੜਾ ਫੜ ਦੋਆ ਫਿਰ ਦੇ ਆਹ ਹਰਮਨ ਵਾਲੇ ਬੁਲਟ ਦੀ ਆਵਾਜ਼ ਰੱਖੀ ਉਹ ਬੁਲਟ ਹੈ ਮਾਮਾ ਉਹਦੇ ਵਾਲਾ ਉਧਰ ਇਹ ਕਿੱਦਾਂ ਦੀ ਐਟਮ ਪੈ ਜੋ ਇਹਦੀ ਆਵਾਜ਼ ਕਿੱਦਾਂ ਦੀ ਆ ਲੈ ਚਲਾ ਕੇ ਵੇਖੀ ਇਹਨੂੰ ਇਹਨੂੰ ਫੜਾ ਦੇ ਪਹਿਲਾਂ ਮੋਟਰਸਾਈਕਲ ਧਿਆਨ ਨਾਲ ਸਰਪੰਚ ਬਾਈ ਨਾਲ ਪਲਾ ਦੀ ਮਾਮਾ ਉਹਦਾ ਚਾਹ ਨੂੰ ਲੱਥਾ ਚਲਾਇਆ ਕਹਿੰਦਾ ਇਹਨੇ ਨਵਾਂ ਲਿਆ ਹਜੇ ਚਾਹ ਨੀ ਲੱਥਾ ਐਵੇਂ ਹਾਸੇ ਦਾ ਬੜਾ ਸੋਹਣਾ ਬਣਾ ਦੀ ਕਿਤੇ ਉਧਰ ਸੁਣ ਲਾ ਨਾ ਬਹੁਤ ਧਿਆਨ ਨਾਲ ਕਲਾਸੀ ਕੀ ਏ ਸਾਈਲੈਂਟ ਜਾਣਾ ਪਰ ਇਹਨੂੰ ਬਣਾਇਆ ਬਣਾਇਆ ਬੜਾ ਸੋਹਣਾ ਬਣਿਆ ਜਿੱਦਾਂ ਲਾਈ ਹੋਵੇ ਨਾ ਪਿੱਛੇ ਪੂਛ ਪਾਛ ਜੀ ਇਹਦੀ ਇਹਨੂੰ ਆ ਜਾ ਯਾਰ ਤੂੰ ਸਾਰਾ ਫੋਨ ਤੇ ਫੜੇਗਾ ਕੈਮਰਾ ਤੇ ਫੜੇਗਾ ਜਿੱਦ ਲੱਗ ਗਈ ਜਿੱਦ ਲੱਗ ਗਈ ਬਾਪੂ ਨਾਲ ਬਾਪੂ ਹੁਣ ਬਾਹਰ ਨਿਕਲ ਡਿਆ ਮਾਰ ਆਵਾਜ਼ ਮਾਂ ਵੀਰ ਮਹਾਰਾਜ ਬਾਪੂ ਨੂੰ ਕਿੱਧਰ ਆ ਫਿਰ ਬੂਟੇ ਵੱਟੇ ਬਸ
ਹਾਂ ਪੁੱਤ ਆਵਾਜ਼ ਮਾਰੀ ਕਹਿੰਦਾ ਤਾਇਆ ਲੱਗੇ ਨਹੀਂ ਆਉਣੇ ਤਾਇਆ ਕਹਿਣ ਡਿਆ ਜੀ ਕਹਿੰਦੇ ਨੀ ਵੇਖਿਆ ਬਸ ਜਿਹੜੇ ਬੰਦੇ ਹੈਪਾ ਸੀ ਰਾਤ ਨਿਕਲ ਪਾਈ ਯਾਰ ਉਹਦੀ ਨਿਕਲ ਪਾਵੇ ਨਾ ਪੱਤ ਕੋਈ ਧਾਰੀ ਨਹੀਂ ਉਹਨੇ ਆ ਗਿਆ ਕਾਬੂ ਕੀਤਾ ਬੰਦੇ ਵੰਡ ਦੋ ਪਹਿਲਾਂ ਹੀ ਨਹੀਂ ਹਰਮਨ ਮੇਰੇ ਵਾਲ ਦੋਵਾਂ ਜਣਾਂ ਇਕੱਠੇ ਨਾਲ ਗਦਾਰ ਕਰ ਗਦਾਰੀ ਕਰੋਗੇ ਸਾਡੇ ਨਾਲ ਤੁਸੀਂ ਸਲਾਹ ਕਰਕੇ ਸਵੇਰ ਦੀ ਉੱਥੇ ਨੈਟ ਤੇ ਆਹ ਇੱਧਰ ਨਹੀਂ ਉਹ ਤੂੰ ਵਾਲ ਮੁੜ ਕੇ ਸਿੱਧੇ ਕਰ ਲਈ ਨਾ ਪਾੜ ਦੇਣੀ ਆਪਣੀ ਤੈਨੂੰ ਗੱਲ ਕਿਉਂ ਨੀ ਆਉਂਦੇ ਤੇਰੇ ਦਿਮਾਗੇ ਹੋ ਗਏ ਯਾਰ ਨਹੀਂ ਗੰਦੀਆਂ ਗੱਲਾਂ ਕਰਦੇ ਦੰਦ ਕੜੀਏ ਨਾਨ ਮਰ ਗਏ ਜਿਹੜੀ ਚੀਜ਼ ਦੁਨੀਆਂ ਬਣੀ ਮੈਂ ਉਹਦਾ ਨਾਂ ਲੈਂਦਾ ਨਹੀਂ ਨਹੀਂ ਚਲੋ ਚਲੋ ਯਾਰ ਰੱਸਾ ਗਲਿਆ ਬਾਪੂ ਕੀ ਆ ਟੈਂਟ ਬੰਨਣ ਲੱਗਾ ਟੈਂਟ ਬੰਨਣ ਲੱਗਾ ਆਓ ਹਰਮਨ ਜੀ ਆ ਠੀਕ ਜੇ ਓਏ ਵਿੱਚ ਘਰ ਕੋਈ ਕੱਪੜਾ ਕੁਪੜਾ ਬੰਦ ਹੋਣਾ ਜਿੱਧਰ ਜਿੱਧਰ ਚਲੇ ਵਿੱਚੋਂ ਲਾਲ ਕੁਛ ਨਿਕਲਦਾ ਵੀ ਹੈ ਰੱਸਾ ਜਿੱਦਾਂ ਕਰੋ ਰੱਸਾ ਫਟਾਫਟ ਬਾਪੂ ਜਲਦੀ ਕਰ ਯਾਰ ਕਿਉਂ ਟਾਈਮ ਲਾਉਂਦੇ ਆ ਉਹ ਜਲਦੀ ਕਰ ਬੱਸ ਲੰਘ ਜਾਣੀ ਉਹ ਤੂੰ ਕਿੱਧਰ ਮਾਂ ਵੀਰ ਕਿਹੜੀ ਟੀਮ ਆ
ਬੰਨ ਕੇ ਵਿਖਾਓ ਇਹਨੂੰ ਓਨੇ ਦੀ ਰੱਸੀ ਨੀ ਜਿੰਨੇ ਦਾ ਕੱਛਾ ਬੰਦੇ ਲੱਗੇ ਲਵਾਵਾ ਲੱਭ ਗਿਆ ਏ ਕੈਮਰਾਮੈਨ ਤੁਹਾਡੇ ਵਿੱਚ ਹੀ ਆ ਮੋਟੂ ਗਿਆ ਮੋਟੂ ਲਓ ਜੀ ਲੱਕੀ ਹੋਣਾ ਦੇ ਪਜਾਮੇ ਹੋ ਗਏ ਫੋਲਡ ਕੱਛੇ ਜਾਲੇ ਅੱਜ ਪਾੜ ਲਓ ਵੀ ਲੱਕੀ ਹੋਣਾ ਦੇ ਪਜਾਮੇ ਫੋਲਡ ਹੋ ਗਏ ਜੇ ਅੱਜ ਕੱਛੇ ਪੱਟਣੇ ਲਓ ਜੀ ਵਾਰਮ ਅਪ ਕਰਦੇ ਹੋਏ ਮੁੜਕਿਆਂ ਮੈਂ ਰੱਸੀ ਸਾੜ ਦੇਗਾ ਮੁੜ ਕੇ ਰੱਸੀ ਸਾੜ ਦੇਗਾ ਇੱਥੇ ਲੰਮੇ ਪੈ ਜਾ ਵਿੱਚ ਠੀਕ ਹੈ ਕਿੰਨੀਆਂ ਬਾਪੂ ਜੀ ਤਿੰਨ ਨਹੀਂ ਨਹੀਂ ਜਿੱਤਣਾ ਜੇ ਜਿੱਤਣਾ ਜੇ ਨਹੀਂ ਨਹੀਂ ਜਿੱਤਣਾ ਤੁਸੀਂ ਮੈਨੂੰ ਆਵਾਜ਼ ਦੇ ਦਿਓ ਮੈਂ ਪਿੱਛੇ ਚੱਲ ਜਾਊਂਗਾ ਉੱਥੇ ਲਓ ਵੀ ਇਹ ਸੈਂਟਰ ਦੇ ਚੱਪਲਾਂ ਦਾ ਇੱਕ ਪਾਸੇ ਟੀਮ ਏ ਲੱਕੀ ਜੀ ਹਰਮਨਵੀਰ ਤੇ ਬਾਪੂ ਜੀ ਦੂਜੇ ਪਾਸੇ ਢਿੱਲੋ ਵੀਰ ਜੱਜੀ ਵੀਰ ਤੇ ਗੁਰੀ ਵੀਰ ਮਹਾਵੀਰ ਉਧਰਲੇ ਪਾਸੇ ਹੋ ਜਾ ਉਧਰਲੇ ਪਾਸੇ ਉਹ ਵੀਡੀਓ ਬਣਾਉਣੀ ਨਾ ਉਧਰ ਪਰਲੇ ਪਾਸੇ ਲਓ ਜੀ ਪਹਿਲੇ ਰਾਊਂਡ ਦੇ ਵਿਜੇਤਾ ਇਹੋ ਹੀ ਗੱਲੋਂ ਤੂੰ ਮਾਰ ਖਾਂਦਾ ਰਿਹਾ ਢਿੱਲੋ ਸਿਆ ਘੁੱਟ ਕੇ ਫੜਿਆ ਕਰ ਕਿੱਚੋ ਲੱਕੀ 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 ਗੁਰੀ ਵੀਰ ਗੁਰੀ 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 ਲੱਕੀ ਲੱਕੀ ਬਾਪੂ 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 ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਉਹ ਲੈ ਗਿਆ ਉਹ ਲੈ ਗਿਆ ਉਹ ਲੈ ਗਿਆ ਜ਼ੋਰ ਦਾ ਪਤਾ ਲੱਗ ਜਾਂਦਾ ਵੈਸੇ ਗੱਲ ਹੱਥ ਪਾਉਂਦੀ ਨੀ ਚੌਥਾ ਬੰਦਾ ਆ ਜਾਂਦਾ ਨਾਲ ਹੀ ਬੰਦਾ ਕਨਫਿਊਜ਼ ਹੋ ਜਾਂਦਾ ਵਾ ਆ ਦੋ ਚਲੋ ਆ ਮੰਨਦੇ ਨੀ ਆ ਮੰਨਦੇ ਨੀ ਇਹ ਮੰਨਦੇ ਨੀ ਚਲੋ ਇਹ ਨੀ ਮੰਨਦੇ ਬੰਦੇ ਸਾਹ ਸਾਈ ਹੋ ਚੁੱਕੇ ਸਾਡੇ
ਬਾਪੂ ਇਧਰ ਮੁੜ ਕੇ ਗਿਆ ਵੇ ਮੁੜ ਕੇ ਜਾ ਮੈਂ ਲੈ ਗਈ ਇੱਥੇ ਚਪਲਾਂ ਦੇ ਆ ਗਈ ਆ ਚੀ ਚਪਲਾਂ ਦੇ ਆ ਗਈ ਉਹ ਕਾਲੀ ਕਿਹੜੀ ਸੀ ਨਾ ਤੂੰ ਤੁਹਾਨੂੰ ਮੈਂ ਵੇਖਣਾ ਕਾਲੀ ਚੀ ਥੋੜੀ ਆ ਬੰਦਾ ਇੱਥੇ ਆ ਗਿਆ ਸੀ ਬੰਦਾ ਕਿਹੜਾ ਆ ਗਿਆ ਉਹ ਕਾਲੀ ਇੱਥੇ ਆ ਗਿਆ ਆਵੇ ਮੇਰਾ ਪੈਰ ਇੱਥੇ ਇੱਥੋਂ ਗਾਇਆ ਛਪਿਆ ਜਾਂਦਾ ਇੱਥੇ ਤੈਨੂੰ ਜਾਂਦਾ ਤੂੰ ਇੱਥੇ ਯਾਰ ਦੁਬਾਰਾ ਕਰ ਲੈਨੇ ਰੌਂਡ ਨਹੀਂ ਦੇਖੋ ਇੱਕੋ ਹੀ ਆ ਚੱਲ ਇੱਕ ਹੀ ਚਲੋ ਤੇ ਰੌਂਦ ਮਾਰਦੇ ਆ ਤੁਹਾਡੇ ਨਾਲ ਰੌਂਦ ਮਾਰਨਾ ਹੀ ਇੱਕ ਪਾਸੇ ਨਾ ਨਾ ਹੀ ਬਦਲ ਲਈ लो भी जिदा कि तुसीं वेख पा रहे जे भी जगह बदल चुकी आ टीमां दी लक्की वीर इधर पिछे आ चुके ने ते इधरों अपने गुरी वीर उधर पिछे जा चुके ने रैफरी माड़ा जे दो तीन ਜਿੱਦਾਂ ਕਿ ਤੁਸੀਂ ਵੇਖ ਪਾ ਰਹੇ ਜੇ ਲੱਕੀ ਜੀ ਦੀ ਟੱਟੀ ਨਿਕਲ ਚੁੱਕੀ ਹੈ ਵਿੱਚ ਬਾਪੂ ਜੀ ਤੋਂ ਬਚੇ ਮਿਲ ਗਏ ਪਰ ਜ਼ੋਰ ਬੜਾ ਲਗਾ ਸਾਲਾ ਮੂੰਹ ਬਾਪੂ ਭਾਇਆ ਇਹ ਠੰਡਾ ਕਰਕੇ ਮੇਰੀ ਗੱਲ ਸੁਣ ਓਏ ਯਾਰ ਸੁਣ ਇੱਧਰ ਵਖਾਈ ਇੱਧਰ ਸਾਲਾ ਦੋ ਦਿਨ ਬਾਅਦ ਪੁੱਟਦੀ ਮੇਰੇ ਤੋਂ पर बापू इधर सलूट है तेनू भी बड़ी देर तू डटिया रहा यार एक नहीं पर एक करी बैजा बैजा कराती कराती ही बैजा बैजा एक करी एक करी बैजा बैजा कराती बड़ा जोर लगा गुरुआ ਬਾਪੂ ਯਾਰ ਚਿਰਕ ਜੀ ਵਾਗੀ ਅੰਦਰ ਤੁਰਿਆ ਬਾਥਰੂਮ ਨੂੰ ਉਧਰ ਜਾਂਦਾ ਜਾਂਦਾ ਬਲਕ ਜੀ ਮੈਂ ਪਤਾ ਕੀ ਕੀਤਾ ਮੈਨੂੰ ਪਤਾ ਖਿੱਚ ਕੇ ਲੈਂਦਾ ਉਹਨੂੰ ਮੈਂ ਹੱਥ ਚੜਦੇ ਉਹਦੇ ਗਿਆ ਨਾਲ ਹੀ ਟਾਡੇ ਬਾਪੂ ਦਾ ਮੂੰਹ ਮੱਝਾ ਪਰਾਲੀ ਚ ਸਾਰੇ ਨਹੀਂ ਬਾਪੂ ਬਾਪੂ ਨੂੰ ਮੈਂ ਡਿੱਗਦੇ ਦੇਖਿਆ ਨਾ ਲਾਉਂਦੇ ਪਿਆ ਸੀ ਬੁੱਢੇ ਬੰਦੇ ਦਾ ਦਰਦ ਕਰਦੇ ਖਿੱਚ ਕੇ ਮੋਟਰ ਤੇ ਲੈ ਚੱਲੇ ਹੁਣ ਐਵੀ ਸੋ ਲੱਗੀ ਜਾਂਦਾ ਹਾਂ ਬੁੱਢੇ ਬੰਦੇ ਦਾ ਤਰਸ ਕਰਦੇ ਤੇ ਉਹਨੇ ਖਿੱਚ ਕੇ ਮੋਟਰ ਤੇ ਲੈ ਚੱਲੇ ਮੋਟਰ ਦਾ ਪਾਣੀ ਦੋ ਦਿਨ ਬਾਅਦ ਮੇਰੇ ਪਿੱਲ ਗਏ ਮੈਂ ਲੱਕੀ ਵੇਖਿਆ ਪਿੱਛੇ ਜ਼ੋਰ ਕਾ ਤੋਂ ਲਾਉਣਾ ਲੱਕੀ ਤੇ ਮਗਰ ਲੰਮੇ ਪਿਆ ਤੇ ਗਾੜੀ ਲੈ ਕੇ ਬਾਪੂ ਤੇ ਮੈਂ ਉਹ ਮਾਂ ਜ਼ੋਰ ਹੁਣ ਮੈਂ ਵੀ ਰਹਿਣ ਦਾ ਨਾ ਹੀ ਦਵਾਂ ਬਾਪੂ ਦੇ ਡੱਡੇ ਨੇੜ ਦੇ ਨੇੜ ਵਾੜੀ ਦੇ ਨੇ ਕਰਨ ਵਾਰ ਡੱਡੇ ਦੇ ਡੱਪੇ ਜਾਂਦਾ ਉਹ ਤਾਂ ਡਿੱਗਿਆ ਗਾਣ ਡਿੱਗਣਾ ਦੇ ਆਪੇ ਹੀ ਜ਼ੋਰ ਪਰ ਇਹਨੂੰ ਕਿੰਨਾ ਲੱਗਾ ਡੱਡੇ ਦੇ ਜਵਾਣ ਗਾਣੇ ਪੈ ਲੈ ਹਾਂ ਮਿਸਤਰੀ ਚੱਲੇ ਹਾਂਜੀ ਅੱਜ ਟਾਈਮ ਸਰ ਹੀ ਮਿਸਤਰੀ ਬਿਠਾ ਲਓ ਇੱਕ ਬਸ ਠੀਕ ਹੈ ਖਿੱਚੀਏ ਮਾੜਾ ਕੰਮ ਨੂੰ ਰਹਿ ਰਖਾਉਣਾ ਔਖਾ ਜੀ
ਗੱਡੀ ਕਰਦੀ ਆ ਬੰਦ ਗੁਰੂਆ ਹੁਣ ਨੀ ਰਾਣੀ ਨੂੰ ਚਲਾਉਂਦੇ ਆ ਨਾਰਾਜ ਨਾ ਆਇਆ ਕਰਾਂਗੇ ਕਰਦੇ ਬੰਦ ਮਾਤਰ ਬੰਦ ਕਰੀ ਮਾੜੀ ਬੰਦ ਕਰੀ ਸੜਕ ਨਹੀਂ ਬਣਾਉਂਦੀ ਕਰ ਸਟਾਰਟ ਕਰ ਓਕੇ ਕਰਦੇ ਕਦੇ ਪਹਿਲਾਂ ਕਰਦੇ ਪੈਂਥਰ ਛੱਡੀ ਖੁੱਲ੍ਹਾ ਮਨਾਇਆ ਚਲੀਏ ਬਾਹਰ ਚਲੀਏ ਚੱਲ ਆ ਹਾਂ ਪੁੱਤ ਚੱਲੇ ਸ਼ਹਿਰ ਨੂੰ ਗੇੜੀ ਗੁੜੀ ਮਾਰ ਕੇ ਆਈਏ ਕਦੇ ਖਾ ਪੀ ਕੇ ਆਈਏ ਨਾਲੇ ਅੱਜ ਜਿੰਮ ਨਹੀਂ ਨਾ ਲਾਇਆ ਜਿੰਮ ਸਵੇਰੇ ਲਾ ਲਿਆ ਅਤੇ ਲਾਓ ਸਰਪੰਚ ਹੋਣੀ ਥਾਰ ਕਰਨ ਡਿਆ ਅੰਦਰ ਇਹ ਵੀ ਨਿਕਲ ਚੱਲੇ ਪਿੰਡ ਨੂੰ ਹੁਣ ਇਹਨਾਂ ਨੂੰ ਪਤਾ ਨਾ ਮੈਂ ਸ਼ਹਿਰ ਨੂੰ ਚੱਲਿਆ ਇਹਨਾਂ ਨੇ ਵੀ ਫਿਰ ਟਰੈਕਟਰ ਕੱਢ ਕੇ ਬਹਿ ਜਾਣਾ ਸੀ ਪਿੰਡ ਪੱਕੀ ਇਹਨਾਂ ਦੀ ਗੇੜੀ ਹੁੰਦੀ ਹੈ ਇਹ ਵੇਲੇ ਗੇੜੀ ਕਾਹਦੀ ਅੱਡੇ 'ਤੇ ਬਰਗਰ ਬੁਰਗਰ ਬਣਦੇ ਗੋਲ ਗੱਪੇ ਸਰਪੰਚਾਂ ਨੇ ਤਾਂ ਹੀ ਜਿੰਮ ਛੱਡੀ ਬੈਠੇ ਨਾ ਹੁਣ ਗੋਲ ਗੱਪੇ ਪ੍ਰੋਗਰਾਮ ਦਵਾਲੇ ਹੋਏ ਪਏ ਆਂਦਾ ਜੇ ਤਰੱਕੀ ਕਰਨੀ ਕੰਫਰਟ ਜ਼ੋਨ ਛੱਡਣਾ ਪੈਂਦਾ ਤੂੰ ਮਾਮਾ ਕੀ ਰੂੜੀ 'ਤੇ ਬੈਠਾ ਉਹ ਕਹਿਣ ਡੇ ਗੁਰੂਆ ਇਧਰ ਜਾਈਏ ਪੈ ਕੇ ਬੋਲੋ ਦੇਖਣ ਡਿਆ ਕੈਰ ਮਚਾਤਾ ਜੂਸ ਵਾਲਾ ਰਾਤ ਪਈ ਕਹਿੰਦੇ ਨਾ ਹੁਣ ਉੱਠ ਕੇ ਜਾਣ ਜੋਗੇ ਇੱਕ ਵੀਰ ਕਹਿਣ ਡਿਆ ਕਹਿੰਦਾ ਚੱਲ ਮੈਂ ਮੈਗੀ ਬਣਾ ਕੇ ਲਿਆ ਖਾ ਲੈਣਾ ਹੋਰ ਕੀ ਉਹ ਕਰ ਸਕਦਾ ਹੁਣ ਮੈਂ ਸਹੀ ਗੱਲ ਹਾਂ ਬਾਕੀ ਫਰਿੱਜ ਪਾਓ ਵੇਖੋ ਜਾ ਕੇ ਯਾਰ ਰੂਲ ਦਾ ਪਿਆ ਹੋਣਾ ਕੇ ਭਰਾ ਦੇ ਪਰ ਆ ਜੂਸ ਵਾਲਾ ਸਵਾਦ ਥੋੜੀ ਆਣਾ ਰੀਅਲ ਦਾ ਪੂਰਾ ਬੜਾ ਸਵਾਦ ਸੋਹਣ ਲੱਗੇ ਇਹ ਤਾਂ ਇਹ ਜਿੰਨਾ ਸਵਾਦ ਹੈ ਦਿਖਾਓ ਤੁਸੀਂ ਇੱਕ ਵਾਰੀ ਗਲਾਸ ਆ ਲਿਖੋ ਵਿਹਲੇ ਹੋ ਗਏ ਇੱਧਰ ਵੀ ਆ ਦੇਖੋ ਇਹਦੇ ਨਾਲ ਕੋਈ ਸਵਾਦ ਥੋੜੀ ਆਉਣਾ ਗਲਾਸ ਤੇ ਗਲਾਸ ਨਾ ਮੈਂ ਮੂੰਹ ਦਾ ਕਰਾਂ ਖੋਲਣਾ ਹੀ ਸਵਾਦ ਬੜਾ ਹੀ ਪੈ ਜੋ ਬਾਬਾ ਵਾਕੇ ਜੂਸ ਬੜਾ ਘੈਂਟ ਬਣਾਇਆ ਵਧੀਆ ਬਣਾਉਣਾ ਐਂਟੀ ਸੋਸ਼ਲ ਕਲੱਬ ਦਾ ਕਿੱਡਾ ਮੈਂਬਰ ਮਿੱਤਰੋ ਨਾਲ ਦੇ ਆਪਣੇ ਗਏ ਆ ਸਮਾਨ ਲੈਣ ਮਾਰਕੀਟ ਚ ਅਸੀਂ ਗੱਡੀ ਲਾ ਕੇ ਨਾ ਬਾਹਰ ਬੈਠੇ ਆ ਤੇ ਲੱਕੀ ਫੋਨ ਤੇ ਲੱਗਾ ਮੈਂ ਵੀ ਕਮੈਂਟ ਪੜ੍ਹਨ ਡਿਆ ਸੀ ਤੇ ਭਰਾ ਦਿਨੋਂ ਤੁਹਾਡੇ ਸਾਰਿਆਂ ਨੂੰ ਲਵ ਯੂ ਆ ਉਹ ਸਿਕੰਦਰ ਹਾਸੇ ਮਜ਼ਾਕ ਨਾ ਪਾਇਆ ਵਾ ਐਵੇਂ ਮੇਰਾ ਭਰਾ ਪੈਸਿਆਂ ਦਾ ਕੋਈ ਚੱਕਰ ਨਹੀਂ ਆ ਠੀਕ ਆ ਤੁਸੀਂ ਵਿੱਚ ਬੜੇ ਵੀਰਾਂ ਨੇ ਮੈਸੇਜ ਕੀਤੇ ਬਾਈ ਪੈਸੇ ਪਾ ਦੇਣੇ ਕਰ ਦੇਣੇ ਮੇਰੀ ਜਾਨ ਤੁਸੀਂ ਬਹੁਤ ਪਿਆਰ ਅਤੇ ਸਪੋਰਟ ਕਰਦੇ ਜੇ ਉਹ ਉਹਨਾਂ ਗਾੜੀ ਪੈਸੇ ਕੁਝ ਵੀ ਨਹੀਂ ਆ ਠੀਕ ਆ ਪੈਸੇ ਬੰਦਾ ਹੱਥ ਪੈਰ ਸਹੀ ਸਲਾਮਤ ਰਹਿਣਾ ਬੰਦਾ ਆਪਣੇ ਜੋਗੇ ਕਮਾ ਲੈਂਦਾ ਵਾ ਰੋਟੀ ਪਾਣੀ ਜੋਗੇ ਆਪਣੇ ਖਰਚੇ ਜੋਗੇ ਬਥੇਰਾ ਬੰਦਾ ਕੰਮ ਕਰ ਲੈਂਦਾ ਹੱਥ ਪੈਰ ਸਹੀ ਸਲਾਮਤ ਰਹਿਣਾ ਪਰ ਜਿਹੜੇ ਵੀਰਾਂ ਵਿੱਚ ਬੜੇ ਸੋਹਣੇ ਕਮੈਂਟ ਕੀਤੇ ਮੈਂ ਸਾਰੇ ਪੜ੍ਹ ਕੇ ਡਿਆ ਹੁਣੇ ਤੁਸੀਂ ਮੇਰੇ ਮੂੰਹ ਦੀ ਸਮਾਈਲ 'ਤੇ ਚੈੱਕ ਕਰ ਸਕਦੇ ਜੇ ਵੈਸੇ ਵੀ ਮੈਂ ਖੁਸ਼ ਨਹੀਂ ਇੰਨਾ ਚੱਲ ਪਰ ਜੇ ਤੁਸੀਂ ਕਮੈਂਟ ਘੇਣ ਘੇਣ ਕਰਦੇ ਨਾ
ਦਿਲ ਨੂੰ ਹੋਰ ਖੁਸ਼ੀ ਮਿਲਦੀ, ਸਕੂਨ ਵੀ ਮਿਲਦਾ ਕਿ ਇਹੋ ਜਿਹੇ ਵੀਰ ਭਰਾ ਆਪਣੇ ਨਾਲ ਜੁੜੇ ਆ। ਹੋਰ ਵੀ ਭਰਾਵਾਂ ਦੇ ਮੈਸੇਜ ਆਉਣ ਡੇ ਬਾਈ, ਇੱਦਾਂ ਦਾ ਕੋਈ ਚੱਕਰ ਨਹੀਂ, ਪੈਸਿਆਂ ਦੀ ਲੋੜ ਨਹੀਂ, ਜਿੱਦਾਂ ਲੋੜ ਹੋਊਗੀ ਹੱਥ ਜੋੜ ਕੇ ਤੁਹਾਡੇ ਕੋਲ ਮੰਗ ਲਵਾਂਗੇ, ਇੰਨਾ ਕੁ ਮਾਣ ਹੈਗਾ, ਪਰ ਰੱਬ ਲੋੜ ਪਾਵੇ ਨਾ ਕਦੇ ਉਹ ਦਿਨ ਆਵੇ ਹੀ ਨਾ। ਠੀਕ ਆ, ਹੱਥ ਪੈਰ ਸਹੀ ਸਲਾਮਤ ਰਹਿਣ ਅਤੇ ਰੋਟੀ ਪਾਣੀ ਜੋ ਕਿ ਆਪਾਂ ਕਰੀ ਜਾਣਾ। ਤੁਹਾਨੂੰ ਇਹ ਸਾਰਿਆਂ ਨੂੰ ਇਹ ਸਲਾਹ ਦਊਂਗਾ, ਕਿਸੇ ਤੋਂ ਕਦੀ ਕੋਈ ਉਮੀਦ ਨਹੀਂ ਰੱਖਣੀ, ਭਾਵੇਂ ਸੱਜਣ ਮਿੱਤਰ ਆ, ਭਾਵੇਂ ਮੈਂ ਤਾਂ ਆਪਣੇ ਘਰਦਿਆਂ ਤੋਂ ਉਮੀਦ ਨਹੀਂ ਰੱਖਦਾ, ਮੇਰਾ ਬਾਪੂ ਆ, ਦਾਦੀ, ਉਹਨਾਂ ਕੋਲ ਪੈਸੇ ਨਹੀਂ ਮੰਗਦਾ, ਪੈਸਿਆਂ ਦੀ ਉਮੀਦ ਮੈਂ ਉਹਨਾਂ ਕੋਲ ਰੱਖਦਾ, ਮੈਂ ਸੋਚਦਾ ਮੈਂ ਆਪ ਕਮਾਵਾਂ ਆਪਣੇ ਜੋਗੇ, ਉਹਨਾਂ ਨੂੰ ਤੰਗ ਨਾ ਕਰਾਂ। ਉਹ ਇੱਕ ਆਪਣੀ ਆਖਰੀ ਉਮੀਦ ਹੁੰਦੀ ਕਿ ਜਦੋਂ ਕਿਤੇ ਹੱਥ ਪਲਾ ਨਾ ਵੱਜੇ ਜਾਂ ਕਿਤੇ ਵੀ ਕਿਤੇ ਆਪਣਾ ਗਰਾਰੀ ਕਿਤੇ ਅੜ ਗਈ ਆ, ਫਿਰ ਆਪਾਂ ਉਹਨਾਂ ਨੂੰ ਕਹਾਂਗੇ ਬਈ ਹੈਲਪ ਕਰ ਦਿਉ, ਅਤੇ ਬਾਕੀ ਆਪ ਕਮਾਉਣ ਦੀ ਕਾਤ ਰੱਖੋ, ਕਿੱਦਾਂ ਕਮਾਉਣੇ ਆ, ਕਦੇ ਗਲਤ ਤਰੀਕਾ ਨਹੀਂ ਅਪਣਾਉਣਾ। ਜੇ ਤੁਸੀਂ ਮੈਨੂੰ ਪਿਆਰ ਕਰਦੇ ਜੇ, ਲੋਕ ਬਥੇਰਾ ਕੁਛ ਕਹਿੰਦੇ ਹੁੰਦੇ ਆ, ਮੈਨੂੰ ਬੜਾ ਕੁਛ ਕਹਿੰਦੇ ਆ, ਢਿੱਲੋਂ ਨਹੀਂ ਬਲੈਕ ਕਰਦੇ, ਜੇ ਕਰਦੇ ਉਹ ਕਰਦੇ ਆ, ਕਹੀ ਜਾਣ ਦਿਉ, ਪਰ ਮੇਰੇ ਮਨ ਨੂੰ ਸਕੂਨ ਆ ਨਾ ਕਿ ਤੁਸੀਂ ਮੈਨੂੰ ਪਿਆਰ ਕਰਦੇ ਜੇ, ਕਦੇ ਗਲਤ ਤਰੀਕੇ ਨਾਲ ਕਦੀ ਪੈਸਾ ਨਹੀਂ ਕਮਾਉਣਾ। ਠੀਕ ਹੈ, ਬਾਕੀ ਲਓ ਜੀ, ਹਾਂ ਲੈ ਜੀ ਸਮਾਨ, ਲੱਗਣਗੇ ਤੜਕੇ ਛੜਕੇ ਫਿਰ ਜਾ ਕੇ ਅੱਜ, ਹੈਂ ਕੁਕੜੀ ਦੇ ਭਾਰ ਪੈ ਗਿਆ ਲੱਗਦਾ, ਪਿੱਛੇ ਕੁੱਕਰ ਭਾਰਾ ਪੀਤਾ ਨਾ ਉਧਰ, ਤੁਸੀਂ ਕੱਢਿਓ ਲੱਗੀ ਵੀਰੇ, ਕਰੀ ਕੱਢੀ ਲੱਗੀ ਕੁਕੜੀ ਦੀ ਆਵਾਜ਼ ਦੀ, ਬਾਹਰ ਲਾ ਲੋ ਲੋੜ, ਤੈਨੂੰ ਜਿਹੜੀ ਯਾਦ ਕਰਨ ਡਿਆ ਈ, ਬਹੁਤ ਯਾਦ ਕਰੀ ਜਾਂਦਾ ਯਾਰ, ਕਰਨ ਡਈ ਓ, ਮੇਰਾ ਭਰਾ ਡੀਐਮ ਕਰ ਦੋ ਮੈਨੂੰ ਜਿਹੜਾ ਯਾਦ, ਅੱਜ ਫੇਰ ਤਿਆਰੀ ਹੋਣ ਲਈ ਹੈ, ਮੈਨੂੰ ਕਰੂਗਾ ਕੁਝ ਅੱਜ, ਹੈ ਉਸਤਾਦ ਨਾਲ ਜੱਗੀ ਬਾਦਸ਼ਾਹ ਤੇ ਨੰਨੂ ਬਾਦਸ਼ਾਹ ਦੋਵੇਂ ਰਲ ਗਏ, ਮੈਂ 10-15 ਮਿੰਟ ਖਾ ਪੀ ਕੇ ਫਿਰ ਮੈਂ ਬਿਸਤਰ ਤੇ ਲੇਟੀ ਛੇਟੀ ਵੀ ਮਾਰਨੀ ਹੁੰਦੀ ਘੜੀ, ਹੈਂ ਅੱਜ ਦਾ ਸ਼ੈਫ ਸਾਡਾ ਨੰਨੂ ਬਾਦਸ਼ਾਹ ਜੀ, ਹੈ ਨੰਨੂ ਸੱਜੀਆਂ ਨਹੀਂ ਮੁੜੀਆਂ ਆਪਣੀਆਂ, ਹੈ ਕਿੱਥੇ ਰਹਿ ਗਈਆਂ ਮਿੱਤਰੋ, ਆਪਾਂ ਤੇ ਆ ਗਏ ਬਿਸਤਰ 'ਚ, ਤੁਸੀਂ ਕਿਹੜੇ ਚੱਲੇ ਜੇ, ਉਹ ਭਰਾਵਾ ਵਲੋਗ ਨਹੀਂ ਖਤਮ ਹੋਇਆ ਅਜੇ, ਡਰ ਹੀ ਗਿਆ ਸੀ ਕਿ ਵਲੋਗ ਮੁੱਕ ਗਿਆ ਵੇ, ਸੁਸਤੀ ਪੈ ਗਈ ਮੈਨੂੰ ਨਾਲ ਦੀ ਨਾਲ ਹੀ, ਇਹਦੇ ਬੰਦੇ ਸਾਡੇ ਇੱਧਰ ਕਾਹਨੂੰ ਗੱਲਾਂ ਆਈਆਂ ਪਈਆਂ, ਇਹਦੇ ਚਿਕਨ ਬਣਦਾ ਇੱਧਰ ਇਹਨਾਂ ਨੂੰ ਬਾਦਸ਼ਾਹ ਨੂੰ ਕਿੱਦਾਂ ਡਿਆ, ਹੈਂ ਤੜਕਾ ਤੁੜਕਾ ਲੱਗਣ ਡਿਆ, ਉਹ ਬੰਦਾ ਡਰ ਗਿਆ ਗੁਰੂਆ, ਮੈਂ ਕਿਹਾ ਲਾਓ ਵੀ ਆਪਾਂ ਆ ਗਏ ਬਿਸਤਰ, ਇਹਨਾਂ ਲੱਗਾ ਕਿ ਹੁਣ ਬਸ ਵਲੋਗ ਖਤਮ ਹੋਣ ਲੱਗਾ ਆ, ਅਜੇ ਵਲੋਗ ਚੱਲਣਾ ਵਾ, ਰਘੋ ਕੇ ਚੱਲੇ ਜੇ, ਇੱਦਾਂ ਦਾ ਕਹਿ ਮਾਮਾ ਤੁਹਾਡੇ ਕੋਲ ਮੇਰੇ ਚੁੱਕਾ ਤੇ ਬਣ ਨਹੀਂ ਡਿਆ ਅੱਜ, ਆ ਸਾਡਾ ਚਾਚਾ ਨਹੀਂ ਹੈਗਾ ਨਾ, ਬਾਪੂ ਚਲ ਗਿਆ ਅੰਦਰ ਟਾਈਮ ਸਿਰ ਹੀ, ਅੱਜ ਚਿਕਨ ਬਸ ਹੋ ਗਿਆ ਰੈਡੀ, ਕਮੈਂਟ ਪੜਾ ਲਿਆ ਸੀ ਮੈਨੂੰ ਜਿਹੜਾ ਮੈਸੇਜ ਆਉਂਦਾ ਕਹਿੰਦਾ ਪੰਜਾਬ ਵਿੱਚ ਕਿਹੜੀ ਚੀਜ਼ ਯਾਰ ਕੀ ਇਸ ਟਾਈਮ ਜ਼ਿਆਦਾ ਚੱਲਣ ਡੀ ਆ, ਕਿਹੜਾ ਚਲੋਕੀ ਅਤੇ ਨਾ ਚੱਲਦਾ ਕਾਹਨੂੰ ਗੱਲਾਂ ਹੋਈਆਂ ਪਈਆਂ, ਤੈਨੂੰ ਬਾਦਸ਼ਾਹ ਤੁਹਾਨੂੰ ਗੱਲਾਂ ਕਰਾਈਆਂ ਬਾਦਸ਼ਾਹ, ਚਿਕਨ ਨਹੀਂ ਵੇਖ ਕੇ ਪਾ ਲੱਗਣ ਡਿਆ ਕਿ ਸ਼ਾਹ, ਆ ਤਾਂ ਕਰਾਈ ਪਈ ਵਾ,
ਮੈਨੂੰ ਬਾਦਸ਼ਾਹ ਆ ਤੇ ਕਰਾਈ ਬਈ ਵਾ ਆਏ ਹਾਏ ਆਏ ਹਾਏ ਪਾਣੀ ਆ ਗਿਆ ਕੋਈ ਸਭ ਲੱਗੇ ਤੇ ਜਿਹੜੇ ਭਰਾ ਇਸ ਟਾਈਮ ਵਲੌਗ ਵੇਖਣਗੇ ਨਾ ਕੀ ਕਰੂੰਗਾ ਅੱਲੇ ਮੰਨਾ ਵੇਹ ਹੈ ਮੰਨਿਆ ਤੂੰ ਚੌਲ ਲੈ ਕੇ ਆ ਲੱਗਦਾ ਮੈਨੂੰ ਹੁਣ ਆਪਾਂ ਸੱਚੀ ਬਿਸਤਰ 'ਚ ਆ ਗਏ ਹਾਂ ਹੈ ਲੱਗੇ ਆਉਣ ਲੇਟੀਆਂ ਮਾਰਨ ਅਤੇ ਇੱਕ ਮੇਰੇ ਗੱਲ ਨਾ ਦਿਮਾਗ 'ਚ ਗੱਲ ਆਉਣ ਡੀ ਸੀ ਕਹਿੰਦੇ ਨਾ ਜੋ ਚੀਜ਼ ਮਨ 'ਚ ਹੋਵੇ ਆਪਾਂ ਤਾਂ ਕਰੀਦੀ ਸਿੱਧੀ ਮੂੰਹ 'ਤੇ ਠੋਕ ਕੇ ਦੁਪਹਿਰੇ ਗੱਲ ਕਰਨ ਡੇ ਸੀ ਕਿ ਅੱਜ ਕੱਲ੍ਹ ਦਾ ਇਹੋ ਜਿਹਾ ਜ਼ਮਾਨਾ ਚੱਲ ਪਿਆ ਕਿ ਲੋਕਾਂ ਨੇ ਆਪਣੀਆਂ ਬੁੜੀਆਂ ਕਮਲੀਆਂ ਕੀਤੀਆਂ ਪਈਆਂ ਨੈੱਟ 'ਤੇ ਵੀਡੀਓ ਪਵਾ ਪਾ ਕੇ ਇਹਦੇ ਵਿੱਚ ਕੋਈ ਚੱਕਰ ਵਾਲੀ ਗੱਲ ਨਹੀਂ ਜਿਹੜੀ ਗੱਲ ਸਹੀ ਆ ਠੀਕ ਹੈ ਜਨਾਨੀਆਂ ਹੁੰਦੀਆਂ ਘਰ ਦੀ ਰੋਟੀ ਪਾਣੀ ਕਰੋ ਠੀਕ ਹੈ ਠੀਕ ਹੈ ਜ਼ਮਾਨਾ ਮਾਡਰਨ ਹੋਇਆ ਆਪਣੇ ਪੰਜਾਬੀਆਂ ਵਾਸਤੇ ਦੇਖੀਏ ਕਿ ਪੁਰਾਣਾ ਟਾਈਮ ਚੱਲ ਜਾਓ ਥੋੜ੍ਹਾ ਜਿਹਾ ਥੋੜ੍ਹਾ ਟਾਈਮ ਪਿੱਛੇ ਜਦੋਂ ਮੈਂ ਨਿਗਾਹ ਜਾਵੇ ਨਹੀਂ ਨਾ ਉਦੋਂ ਇਹੋ ਜਿਹਾ ਕੁਝ ਨਹੀਂ ਹੁੰਦਾ ਸੀ ਠੀਕ ਹੈ ਜੇ ਕਿਸੇ ਕੁੜੀ ਨੇ ਵੀਡੀਓ ਪਾ ਦੇਣੀ ਤਾਂ ਭਰਾਵਾਂ ਨੇ ਗੁੱਸੇ ਹੋਣਾ ਜਾਂ ਬਾਪੂ ਹੋਣਾ ਨੇ ਗੁੱਸੇ ਹੋਣਾ ਕੁੜੀ ਨੂੰ ਡਰ ਹੁੰਦਾ ਸੀ ਕਿ ਯਾਰ ਮੈਂ ਨੈੱਟ 'ਤੇ ਵੀਡੀਓ ਨਹੀਂ ਪਾਉਣੀ ਅਤੇ ਅੱਜ ਤੁਸੀਂ ਵੇਖ ਲਓ ਕੀ ਬਣ ਰਿਹਾ ਅਸੀਂ ਕਿਸੇ ਨੂੰ ਕੋਈ ਕਹਿ ਨਹੀਂ ਸਕਦੇ ਕੋਈ ਪਾਉਣ ਜੀ ਸਕਦੇ ਪਾਉਣ ਪਰ ਆਪਣਾ ਵੇਖਣ ਸਹੀ ਆਪਾਂ ਹੈ ਕੀ ਚੀਜ਼ਾਂ ਵਾ ਆਪਾਂ ਪੰਜਾਬੀ ਕੌਣ ਆ ਠੀਕ ਹੈ ਮੈਂ ਨਹੀਂ ਕਹਿਣ ਡਿਆ ਕਿ ਵਿਦਵਾਨ ਨਹੀਂ ਬਣ ਰਿਹਾ ਮੈਂ ਪਰ ਇਹ ਚੀਜ਼ ਜਿਹੜੀ ਚੀਜ਼ ਗਲਤ ਹੈ ਨਾ ਕਿ ਇੱਕ ਗਹਿਣਾ ਹੁੰਦਾ ਆਪਣੀ ਜਨਾਨੀ ਹੈ ਜਾਂ ਮੇਰੀ ਘਰ ਦੀ ਮਹਿਲਾ ਕੱਲ੍ਹ ਨੂੰ ਮੇਰਾ ਵਿਆਹ ਹੋਊਗਾ ਤਾਂ ਮੈਂ ਆਪਣੀ ਜਨਾਨੀ ਦਾ ਕਦੇ ਵੀ ਨਹੀਂ ਪਾਉਂਦਾ ਹੋਇਆ ਠੀਕ ਹੈ ਬੰਦਾ ਇੱਕ ਅੱਧੀ ਫੋਟੋ ਪਾਤੀ ਵੀ ਵਿਆਹ ਜਿਹੋ ਜਿਹਾ ਜ਼ਮਾਨਾ ਚੱਲਣ ਡਿਆ ਇੱਥੇ ਤਾਂ ਗੁਰਾ ਬੁੜੀਆਂ ਕਮਲੀਆਂ ਕੀਤੀਆਂ ਪਈਆਂ ਲੋਕਾਂ ਨੇ ਤਾਂ ਕੱਲ੍ਹ ਗੱਲਾਂ ਆ ਪਈਆਂ ਹੈ ਉੱਤੇ ਬਾਅਦ ਮੇਰੇ ਕੇ ਠੱਗੀ ਵੇ ਵੇ ਕੇ ਬਾਅਦ ਕਮੈਂਟ ਕਰਦੇ ਤਾਂ ਫਿਰ ਤਾਂ ਤੁਹਾਨੂੰ ਗੁੱਸਾ ਆਉਂਦਾ ਆ ਹੱਸੀ ਜਾਂਦਾ ਨਾ ਇਹਨੂੰ ਸਾਰਾ ਇੱਧਰ ਵੇ ਹੁਣ ਨਹੀਂ ਵੀਰ ਜੀ ਅਕੋਰਡਿੰਗ ਟੂ ਸਾਡੇ ਟ੍ਰੈਡੀਸ਼ਨ ਨਹੀਂ ਜੋ ਜਿਹੜੀ ਆਪਾਂ ਨੇ ਹਿਸਾਬ ਨਾਲ ਜੇ ਵੇਖੀਏ ਨਾ ਯਾਰ ਅੱਜ ਤੋਂ ਪੰਜ ਸੱਤ ਸਾਲ ਪਿੱਛੇ ਗੱਲ ਜੋ ਕਿ ਬੜਾ ਸੋਹਣਾ ਮਾਹੌਲ ਸੀ ਯਾਰ ਸਿਸਟਮ ਹੀ ਖਰਾਬ ਹੋ ਗਿਆ ਸਾਰੇ ਹੁਣ ਕਪਲ ਬਲੌਗਰ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਮਾੜਾ ਹੁਣ ਕਈ ਕਪਲ ਬਲੌਗਰ ਆ ਆਪਣਾ ਫਨ ਕਰਦੇ ਆ ਜੇ ਆਪਾਂ ਕਹੀਏ ਹਰਕ ਦੀ ਆਪਾਂ ਆਪਣੀ ਜ਼ਿੰਦਗੀ ਆ ਪਰ ਫਿਰ ਵੀ ਯਾਰ ਜਵਾਕ ਵਿਗੜਦੇ ਆ ਅਸੀਂ ਵੀ ਹੁਣ ਜਿਹੋ ਜਿਹੀ ਇੰਨਾ ਗੰਦ ਬੋਲੀ ਜਾਵਾਂਗੇ ਨਾ ਬਲੌਗਾਂ ਦੇ ਵਿੱਚ ਹੁਣ ਉਹਨਾਂ ਨੂੰ ਕੱਲ੍ਹ ਰਾਤੀਂ ਕਿਸੇ ਵੀਰ ਦਾ ਦਿੱਲੀਓਂ ਫੋਨ ਆਇਆ ਉਹ ਕਹਿੰਦਾ ਕਿ ਸਾਡਾ ਢਾਈ ਕੁ ਤਿੰਨ ਸਾਲ ਦਾ ਜਵਾਕ ਆ ਡੇਢ ਸਾਲ ਦਾ ਦੋ ਸਾਲ ਦਾ ਉਹ ਬਲੌਗ ਦਿੰਦਾ ਯਾਰ ਸੋਚ ਕੇ ਦੇਖੋ ਜੇ ਅਸੀਂ ਬਾਹਲਾ ਗੰਦ ਪਾਈ ਜਾਵਾਂਗੇ ਨਜਾਇਜ਼ ਗਾਲਾਂ ਕੱਢੀਆਂ ਵਾ ਕੁਛ ਨਾ ਕੁਛ ਫਰਕ ਤਾਂ ਪੈਂਦਾ ਆ ਇਹ ਚੀਜ਼ ਕੁਛ ਨਹੀਂ ਹੈ ਕਿ ਕਹੀਏ ਫਰਕ ਨਹੀਂ ਪੈਂਦਾ ਬਹੁਤ ਫਰਕ ਪੈਂਦਾ ਹਾਂ ਅਸੀਂ ਵੀ ਬੜਾ ਕੁਝ ਵੇਖ ਕੇ ਬਣਾਈਦਾ ਜਾਂ ਕੱਟੀ ਦੀਆਂ ਚੀਜ਼ਾਂ ਜੇ 60 ਮਿੰਟ ਦਾ ਵਲੌਗ ਹੈ ਤਾਂ 40 ਕੁ ਮਿੰਟ ਦਾ ਰਹਿ ਜਾਂਦਾ ਲਾ ਲਓ ਹਿਸਾਬ ਕਿੰਨਾ ਕੁਝ ਕੱਟਣਾ ਪੈਂਦਾ ਹੋਊਗਾ ਅਤੇ ਫਿਰ ਵੀ ਕਈ ਨਾ ਗਾਲਾਂ ਗੁਲਾਂ ਵਿੱਚ ਪੈ ਜਾਂਦੀਆਂ ਕਿਸੇ ਦੇ ਅਤੇ ਫਿਰ ਆਪ ਨੂੰ ਜਦੋਂ ਕੋਈ ਘਰੇ ਜਵਾਕ ਛੋਟੇ ਬੱਚੇ ਮਿਲਣਗੇ ਤਾਂ ਕਈ ਨਾ ਬੜੀ ਸ਼ਰਮ ਆਉਂਦੀ ਕਿ ਯਾਰ ਉੱਦਣ ਵਾਲੇ ਪੁਲਿਸ 'ਤੇ ਆਹ ਚੀਰ ਗਾਲ ਨਿਕ ਪੈ ਗਈ ਸੀ ਵਿੱਚ ਜਾਂ ਨਹੀਂ ਕੱਟੀ ਗਈ ਅਤੇ ਬੜੀ ਹੁੰਦੀ ਫੀਲ ਕਿਉਂ ਗੁਰੀ ਸਟਾਰ ਤੂੰ ਹੱਸੀ ਜਾਂਦਾ ਇੱਧਰ ਆਪਾਂ ਬਾਬੂ ਕਰਦੇ ਸੱਚੀ ਗੱਲ ਠੀਕ ਆ ਅਤੇ ਬਾਕੀ ਭਰਾ ਸਾਡੇ ਵਲੌਗਾਂ ਵਿੱਚ ਕਈਆਂ ਨੂੰ ਨਹੀਂ ਚੀਜ਼ ਚੰਗੀ ਲੱਗਦੀ ਹੋਊਗੀ ਕੁਝ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਹੋਣਗੇ ਅਸੀਂ ਕਹਿੰਦੇ ਕਿ ਉਹ ਬੰਦੇ ਸਾਡੇ ਵਲੌਗ ਨਾ ਵੇਖਣ ਹੋਰ ਲੋਕੀ ਵਲੌਗ ਨੈੱਟ 'ਤੇ ਬੜੇ ਪਾਉਂਦੇ ਅਸੀਂ ਤਾਂ ਉਹਨਾਂ ਲਈ ਬਣਾਉਂਦੇ ਹਾਂ ਜਿਹੜੇ ਸਾਨੂੰ ਪਿਆਰ ਕਰਦੇ ਅਤੇ ਪਿਆਰ ਆਪਾਂ ਨੂੰ ਕਰਨ ਲਈ ਸੌਖਣਾ ਵਾਧੂ ਕੱਲ੍ਹ ਗੱਲਾਂ ਕਰਾਈਆਂ ਪਈਆਂ ਕਮੈਂਟ ਪੜ੍ਹਦੇ ਰਹੀਦਾ ਵਿਹਲੇ ਬੈਠੇ ਨਜ਼ਾਰਾ ਹੀ ਆ ਜਾਂਦਾ ਹੈ ਅਤੇ ਬਾਕੀ ਰੱਖੋ ਕਿੱਲੀ ਨੱਪ ਕੇ ਅਤੇ ਕੱਲ੍ਹ ਟੋਚਣ ਵਾਲਾ ਵਲੌਗ ਟੋਚਣਾ ਅੱਜ ਬਣ ਗਿਆ ਨਾ ਮੈਨੂੰ ਪਤਾ ਲੱਗੇਗਾ ਲਾਈਕ ਕੀਤਾ ਭਰਾਵਾਂ ਨੇ ਕਮੈਂਟ ਤੁਸੀਂ ਕਰਨ ਡੇ ਭੇਜੇ ਪਰ ਲਾਈਕ ਨੀ ਤੁਸੀਂ ਕਰਦੇ ਹੈ ਭੱਜ ਜਾਂਦੇ ਤੁਸੀਂ ਜਦੋਂ ਆ ਇੰਟਰ ਤੇ ਮੈਂ ਸਪੀਚ ਦੀ ਨਾ ਥੋੜੀ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਫਿਰ ਤੁਸੀਂ ਸ਼ੂਟਾਂ ਲਾ ਜਾਂਦੇ ਜਦੋਂ ਪਤਾ ਵਲੌਗ ਮੁੱਕਣ ਵਾਲਾ ਆਉਣਾ ਅਤੇ ਜਦੋਂ ਵਲੌਗ ਮੁੱਕ ਜਾਂਦਾ ਹੁੰਦਾ ਤਾਂ ਇੰਸਟਾਗ੍ਰਾਮ 'ਤੇ ਮਾੜਾ ਜਿਹਾ ਗੇੜਾ ਮਾਰਿਆ ਕਰੋ ਜਾ ਕੇ ਉੱਧਰ ਵੀ ਉੱਥੇ ਰੀਲਾਂ ਬਣਾ ਬਣਾ ਸਾਡਾ ਸਾਰਿਆਂ ਦਾ ਜ਼ੋਰ ਲੱਗ ਜਾਂਦਾ ਤੁਸੀਂ ਗੁਰੂ ਉੱਧਰ ਵੀ ਜਾਂਦੇ ਹੈ ਇੱਥੋਂ ਵਲੌਗ ਵੇਖ ਕੇ ਤਾਂ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਜੀ ਬਾਕੀ ਲਵ ਯੂ ਆ ਸਾਰੇ ਭਰਾਵਾਂ ਨੂੰ ਦਿਲੋਂ ਭਰਾ ਜੇ ਕੋਈ ਗੱਲ ਚੰਗੀ ਲੱਗਦੀ ਇਹਨੂੰ ਸ਼ੇਅਰ ਕਰਦਿਆ ਕਰੋ ਨਹੀਂ ਚੰਗੀ ਲੱਗਦੀ ਇਹ ਕੰਨ ਸੁਣ ਕੇ ਇਹ ਕੰਨ ਕੱਢਦਿਆ ਕਰੋ ਅਸੀਂ ਤਾਂ ਆਪਣੇ ਵਿਚਾਰ ਪੇਸ਼ ਕਰਦੇ ਰਹੀਦਾ ਆ ਠੀਕ ਆ ਅਤੇ ਬਾਏ ਬਾਏ ਮਿੱਤਰੋ ਲਵ ਯੂ ਜੀ ਦੇ ਵਸਦੇ ਰਹੋ ਅਤੇ ਨਜ਼ਾਰੇ ਲਓ